बस नहीं आनी एक घंटा उ वेट करनी बॉडी थक नहीं जाती बॉडी थकन दी भी थक जाता सब कुछ हों क्योंकि मैं भी इंसान हाँ मेरे अंदर भी है बट फिर भी उस काम करने का जनून हो बंदा कुछ भी कर सकता hmm. मैं बहुत ज़्यादा सपने लेके आया वा यार चंडीगढ़ ते मम्मी ने की कहा जब चंडीगढ़ जा रहे थे मैंने कुछ भी नहीं किया मैंने एक गल की बस कुछ बन के आई ते बन तो तुसी रहे हो हुन ता वाहेगुरू करी जाता हौली हौली सब कुछ करी जाता वा बस हम मेरा एक एम आई जस्ट वॉन्ट टू बिकम एन एक्टर और जो फिर कड़ा मिलता हाँ तो फिर असली मजा है उदा। मतलब कि उधर ना इन्ने चंगे बन जाते तो चंगा कोई नहीं है मैं कई बार ना कह देना होर दे दो उधर मतलब कि ना जब आप गुरुद्वारे जाते हैं ना आप इन्ने चंगे बन जाते साढ़े तो चंगा कोई है ही नहीं बत्ती बाल के बनेरे उते रखनी बत्ती बाल के बनेरे उते रखनी गली पुल ना जावे चन मेरा बल्लू की हाल चाल सत श्री अकाल सर बहुत वधिया तुसीं दसो सत श्री अकाल ते मैनू पहले तो मैं यही कहूँगा कि बहुत बहुत शुक्रिया बल्लू कि तुसी आए साडे स्टूडियो थैंक यू सो मच सर बैठ के गलबात कर रहे हैं जिंदगी किस तरह की चल रही है हजे भी स्ट्रगल चलता पिया वा मेहनत चलती पी आ हौली हौली ग्रो करता पिया वा हाँ जी तो मतलब कि मैं ये पूछना चाहना कि जिदा हुण तुसी आपां बैठ के ना गलबात कर रहे थे कि हजे अपनी उम्र बड़ी छोटी है ना तो मैं डिस्कलोज नहीं करूँगा क्योंकि फिर लोगों को होर लगता है ना अभी डिस्कलोज नहीं करना आप लगता रहे कि नहीं है गैस करते रहो तो जिदा तुसी दस्या कि तुसी जलंधर दे कोल एक पिंड है हाँ जी हाँ जी तो पिंड का नाम की है पिंड का नाम कोटली थान सिंह कोटली थान सिंह थान सिंह एक केड़ी बेल्ट ते पैंदा है केड़ी वाली साइड नु अंबरसर वाली साइड नु ए पैंदा जलंधर हवेली वाली साइड जलंधर हवेली वाली हां जी हां जी अच्छा आउटर आउटर वाली साइड हां एकदम नियर आ ठीक है ठीक है ठीक है ते उथे केड़ी क्लास तक केड़ी स्कूल पढ़ाई कीती उथे गवर्नमेंट स्कूल विच पढ़या गवर्नमेंट सीनियर सेकेंडरी स्कूल कोटली थान सिंह जलंधर ते मतलब कि मैं उथे उथे स्कूल विच ही डांस सिखाउणा स्टार्ट कर दित्ता सीगा अच्छा स्कूल सिखाना हाँ जी अपने स्कूल जिते पढ़ता से ए, आया कितों कि बल्लू इन्ना सोहना डांस करता जिहड़ा अज्ज दे विच ए आया कितों बल्लू ए सब कुछ नैचुरल आ गॉड गिफ्टेड आ बिकॉज ऑफ मेरे मम्मा सिखाते होंगे सी गिद्धा ते भंगड़ा ते बहुत ही मतलब कि उन्होंने जो गिद्धा करते होंगे सी ना ते कितो लेडी संगीत ते जां कुछ भी करना इन्ना मतलब कि उन्होंने वधिया करना ना मैं ओ चीज़ नू नोटिस करना कि हाँ इदा कीता इदा कीता इदा कीता ते ओ सब कुछ मेरे अंदर आ ते कदी याद है कि मम्मी नाल कदी विआह ते गए हो ते उस वेले बल्लू संघ के खड़ा है और मम्मी डांस कर रही है ते मैं बल्लू देख रहा है हाँ हर बार इदा ही हुंदा सी मैं ते मम्मा नू देखना हुंदा सी बस जे कोई डांस भी करदा होवे ना उत्थे बस मम्मा नू देखना होवे ते किसे वल नहीं देखना चाका कद खुलिया फिर चाका प्लस टू तो बाद अच्छा उस तो पहला मैं स्कूल विच करवाउंदा सी घरदिआं ने बहुत कुछ करवाया लक्कड़ दा काम लोहे दा काम ठीक है मोबाइल दा सिखाउणा काम मैं दुकान ते जाके झाड़ू तक फेरिया होया वा उहदे झाड़ू साफ सूफ करके फोन वगैरह दे कवर साफ करके किस तरह दी सीगी मतलब फैमिली मैं मिडल क्लास फैमिली तो बिलोंग कीता बहुत ज़्यादा ठीक है तो मतलब कि घर दे बिल्कुल सपोर्टिव नहीं सीगे तो ये नहीं कि मतलब कि मैनू बहुत ज़्यादा मतलब निगलेक्ट इग्नोर किया जाता सीगा बिकॉज मेरा 80 kg वेट थी शक्ल तो मैं सोहना नहीं सीगा सारे ने कहना कि इनू कितने लैके जाना कितने भी लैके जाना मतलब कि मैंने सब तो डाउन मनने जाते मेरे रिलेटिवस रिश्तेदार मामे जो भी जिन्ने भी सके मैंने बहुत ज़्यादा निगलेक्ट करता सीगा मेरे कजनस हो गए चाचे ताए दे मतलब कि न्याणे हो गए बहुत निगलेक्ट करते हुए सके ये मेरे रियल कजनस नहीं जेडे मतलब कि जो दूजे कजनस आ जेडे अपने नेड़े दे हुंदे उन्होंने बहुत निगलेक्ट करना तेरी शक्ल इदा दी आ तू इदा दा लगदा वा मेरे मतलब कि इन्ना क ज़्यादा मैनू कर देना ना कि मैं उन्होंने देखा तक ना ठीक है जिहड़े मेरे रेल कजन सी ओ बहुत सपोर्टिव सी सिमरन एंड तरनप्रीत ते मतलब कि बड़ा ही साडे च इन्ना ज़्यादा प्यार सी ना सानू असीं दोवें लड़ असीं सारे जणे लड़दे भी होईए ना असीं फिर भी कह देना तू क्यों सानू रोकदा पिया वा
ਬਿਲਕੁਲ ਇੰਨਾ ਪਿਆਰ ਸੀਗਾ। ਬਟ ਜਿਹੜੇ ਆਪਣੇ ਆਹ ਜਿਹੜੇ ਹੁੰਦੇ ਨਾ ਮਤਲਬ ਜੱਜ ਕਰਨ ਵਾਲੇ, ਇਹ ਬੰਦੇ ਆਪਣੇ ਸਿਰ ਥੱਲੇ ਸੁੱਟ ਦਿੰਦੇ ਆ। ਉਹ ਤਾਂ ਹੈ ਹੀ ਹੈ, ਔਰ ਜਦ ਆਪਣੇ ਬੰਦੇ ਜੱਜ ਕਰਦੇ ਨਾ ਫਿਰ ਜ਼ਿਆਦਾ ਦੁੱਖ ਹੁੰਦਾ, ਬਹੁਤ ਦੁੱਖ ਹੁੰਦਾ ਵਾ, ਬਹੁਤ ਜ਼ਿਆਦਾ। ਆਪਾਂ ਉੱਤੋਂ ਐਕਸੈਪਟ ਨਹੀਂ ਕੀਤਾ ਹੁੰਦਾ ਉਹ ਆਪਣੇ ਬਾਰੇ ਇਹ ਸੋਚੇ, ਠੀਕ ਹੈ, ਬਿਕੋਜ਼ ਆਪਾਂ ਉਹਦਾ ਦਿਲੋਂ ਕਰਦੇ ਹੋਏ, ਦਿਲੋਂ ਰਿਸਪੈਕਟ ਕਰਦੇ ਹੋਈਏ, ਅਤੇ ਉਹ ਆਪਣੇ ਬਾਰੇ ਇੰਨਾ ਕੁਛ ਸੋਚਦਾ ਗਲਤ, ਉਹ ਉਹ ਸਰਵਾਈਵ ਨਹੀਂ ਹੁੰਦਾ ਕਿਸੇ ਤੋਂ ਵੀ। ਅਤੇ ਮੈਨੂੰ ਲੱਗਦਾ ਕਿ ਫਿਰ ਉਹੀ ਗੁੱਸਾ ਬੱਲੂ ਜਿਹੜਾ ਹੁਣ ਇਹ ਇੰਨਾ ਜੋਸ਼ ਬਣ ਕੇ ਆਇਆ ਇੰਨਾ ਮੇਰੇ ਅੰਦਰ, ਮਤਲਬ ਕਿ ਨਾ ਇੱਕ ਪੇਸ਼ੈਂਸ ਹੁੰਦੇ ਨਾ, ਪੇਸ਼ੈਂਸ ਬਹੁਤ ਆ। ਮੈਂ ਕਿਸੇ ਨੂੰ ਵੀ ਜੇ ਮੈਨੂੰ ਕੋਈ ਇੱਦਾਂ ਦੀ ਗੱਲ ਹੋਵੇ, ਮੈਂ ਕਦੀ ਵੀ ਕੋਈ ਜਵਾਬ ਨਹੀਂ ਦੇਣਾ, ਕਿ ਆਪਣਾ ਮੇਰੇ ਦਾ ਬੋਲ ਕੇ ਜਾਵੇ, ਕੋਈ ਬੇਗਾਨਾ ਮੇਰੇ ਸਾਹਮਣੇ ਬੋਲ ਨਹੀਂ ਸਕਦਾ ਹੁੰਦਾ, ਇੰਨਾ ਕੁ ਮਤਲਬ ਕਿ ਰੱਖਿਆ ਹੋਇਆ ਮੈਂ ਆਪਣਾ। ਕੋਈ ਆਪਣਾ ਬੋਲ ਕੇ ਜਾਵੇ ਮੈਂ ਚੁੱਪ ਕਰ ਜਾਣਾ, ਬਾਅਦ ਵਿੱਚ ਉਹਨੂੰ ਬਣ ਕੇ ਦੱਸਣਾ ਕਿ ਹਾਂ ਮੇਰੀ ਆਹ ਔਕਾਤ ਸੀਗੀ, ਮੈਂ ਇਸ ਔਕਾਤ ਦਾ ਮਾਲਕ ਸੀ, ਬਿਲਕੁਲ ਇੱਥ ਤੱਕ ਪਹੁੰਚਣਾ ਸੀ ਮੈਂ, ਬਿਲਕੁਲ ਜਿੱਦਾਂ ਤੁਸੀਂ ਮੈਨੂੰ ਇੰਨਾ ਡੀਮੋਟੀਵੇਟ ਕਰਕੇ ਥੱਲੇ ਸੁੱਟਦੇ ਪਏ ਸੀ। ਲੇਕਿਨ ਉਹੀ ਹੈ ਨਾ ਕਿ ਜਿੰਨਾ ਤੁਹਾਨੂੰ ਥੱਲੇ ਲਾਇਆ ਤੁਸੀਂ ਇੰਨਾ ਉਨਾ ਉੱਪਰ ਆ। ਹੁਣ ਮੈਨੂੰ ਕਹਿੰਦੇ ਆ ਕਿ ਹਾਂ ਤੇਰੇ ਮੈਨੂੰ ਕਾਲ ਕਰਦੇ ਆ ਕਿ ਆਹ ਇੱਦਾਂ ਕਰਦੇ, ਮਤਲਬ ਕਿ ਆਹ ਕੰਮ ਕਰਦੇ, ਉਹ ਕੰਮ ਕਰਦੇ, ਮੈਂ ਕਿਹਾ ਆਈ ਹੈਵ ਨੋ ਮੋਰ ਟਾਈਮ ਟੂ ਸਪੈਂਡ ਵਿਦ ਐਨੀ ਸਿੰਗਲ ਪਰਸਨੈਲਿਟੀ। ਕਿਆ ਹੁਣ ਉਹ ਟਾਈਮ ਨਿਕਲ ਗਿਆ ਜਦ ਤੁਸੀਂ, ਹਾਂ ਤੁਸੀਂ ਉਸ ਵੇਲੇ ਤਾਂ ਮੈਨੂੰ ਪੁੱਛਿਆ ਨਹੀਂ, ਹੁਣ ਜਦ ਮੈਂ ਮੇਰਾ ਬਥੇਰੇ ਜਾਣੇ ਨੇ ਮਿਸਯੂਜ਼ ਕੀਤਾ, ਮਤਲਬ ਕਿ ਉਹਨਾਂ ਨੇ ਕਹਿਣਾ ਕਿ ਜਿੱਦਾਂ ਕਿ ਮੇਰੀਆਂ ਕਲਾਸਿਸ ਹੁੰਦੀਆਂ ਹੁੰਦੀਆਂ ਸੀ ਨਾ ਡਾਂਸ ਦੀਆਂ, ਮੈਨੂੰ 1 ਘੰਟੇ ਦੀ ਕਲਾਸ ਲਾਉਣੀ, ਠੀਕ ਹੈ, ਅਤੇ ਮੋਰਨਿੰਗ ਵੀ ਲਾਉਣੀ ਸਵੇਰ ਨੂੰ, 1 ਮਹੀਨੇ ਦਾ ਮੈਨੂੰ 500 ਮਿਲਦਾ ਹੁੰਦਾ ਸੀ, 1 ਮਹੀਨੇ ਦਾ 500 ਰੁਪਏ, 500 ਰੁਪਇਆ। ਇਹ ਕਿੱਥੇ ਦੀ ਗੱਲ ਹੈ? ਇਹ ਜਲੰਧਰ ਦੀ ਗੱਲ ਆ, ਜਲੰਧਰ ਸਟਾਰਟਿੰਗ ਵਿੱਚ, ਫਿਰ ਥੋੜ੍ਹਾ ਜਿਹਾ ਬਾਬਾ ਹੋਇਆ 2500 ਤੱਕ ਆਏ ਸੀ ਉਹ। ਅਤੇ ਬੱਲੂ ਇਹ ਟਾਈਮ ਕਿੰਨਾ ਕਿੰਨਾ ਕੁ ਔਖਾ ਨਿਕਲਿਆ ਜਦ ਬਹੁਤ ਟਾਈਮ ਪਿੰਡ ਤੋਂ ਜਲੰਧਰ ਜਾਣਾ ਕਿੰਨਾ ਔਖਾ ਸੀ ਤੁਹਾਨੂੰ ਦੱਸਾਂ? 1 ਘੰਟੇ ਦਾ ਰਸਤਾ ਸੀਗਾ। ਅੱਛਾ, ਪਿੰਡ ਤੋਂ? ਹਾਂ ਠੀਕ ਹੈ, ਮੈਨੂੰ 1 ਘੰਟਾ ਆਰਾਮ ਨਾਲ ਲੱਗਦਾ ਸੀਗਾ, ਪਹਿਲਾਂ ਬੱਸ ਨਹੀਂ ਆਉਣੀ, 1 ਘੰਟਾ ਉੱਥੇ ਵੇਟ ਕਰਨੀ, ਜਦੋਂ ਬੱਸ ਆ ਗਈ ਆ ਫਿਰ ਬਾਅਦ ਵਿੱਚ ਅੱਗੇ ਪਹੁੰਚਣਾ ਰਾਮ ਮੰਡੀ, ਰਾਮ ਮੰਡੀ ਤੋਂ ਫਿਰ 1.5 ਘੰਟਾ ਲੱਗਣਾ ਉੱਥੇ ਪਹੁੰਚਣ ਦਾ, ਜਿੱਥੇ ਹਾਂ ਹੈਗੀ ਕਲਾਸ ਆ, ਫਿਰ ਵਾਪਸ ਹੋਣਾ, ਫਿਰ ਸ਼ਾਮ ਨੂੰ ਕਲਾਸ ਉੱਥੇ ਹੀ ਆ, ਫਿਰ ਇੱਦੇ ਜਾਣਾ ਧੱਕੇ ਖਾਂਦਿਆਂ ਨੇ, ਔਰ ਫਿਰ ਵਾਪਸ ਪੈਸੇ ਮਿਲਣੇ 500 ਰੁਪਏ, ਬਸ ਮੈਨੂੰ 500 ਰੁਪਇਆ। ਅਤੇ ਕਿੰਨਾ ਟਾਈਮ ਕੀਤਾ ਇਹ ਸਾਰਾ? ਮੈਂ 2 ਮਹੀਨੇ ਲਗਾਤਾਰ ਇਹ ਚੀਜ਼ ਦਿੱਤੀ, ਫਿਰ ਬਾਅਦ ਵਿੱਚ ਮੈਂ ਪਰਿੰਦੇ ਡਾਂਸ ਅਕੈਡਮੀ 'ਚ ਗਿਆ, ਫਿਰ ਉਹਨਾਂ ਨੇ 5000 ਕਰਤਾ ਸੀ ਮਹੀਨੇ ਦਾ, ਠੀਕ ਹੈ, ਬਾਕੀ ਸਾਰਿਆਂ ਨੂੰ 10000 ਦਿੰਦੇ ਸੀ ਕਿ ਕੰਮ ਸਾਰਾ ਮੇਰਾ ਬੈਸਟ 100% ਮੇਰਾ ਕੰਮ ਸੀਗਾ, ਠੀਕ ਹੈ, ਵਧੀਆ ਚੱਲਿਆ, 5000 ਦੇਣਾ ਉਹਨਾਂ ਨੇ। ਅਤੇ ਉੱਥੇ ਜਿਹੜੇ ਮਤਲਬ ਕਿ ਜਿਹੜੇ ਬਾਕੀ ਸੀਗੇ ਉਹ 1 ਘੰਟੇ ਦਾ 500 ਲੈਂਦੇ ਸੀ, 1 ਘੰਟੇ ਦਾ 500, ਮੇਰਾ 5000 ਸੀ ਮਹੀਨੇ ਦਾ, ਔਰ ਉਹੀ ਸਵੇਰੇ ਸ਼ਾਮ ਕਲਾਸ, ਦੋ ਟਾਈਮ ਨਹੀਂ, ਡੇਲੀ 5-5 ਕਲਾਸਾਂ ਵੀ ਹੁੰਦੀਆਂ ਸੀ। ਅੱਛਾ, ਹਾਂ, ਔਰ ਕਿੰਨੇ ਘੰਟੇ ਦੀ ਇੱਕ ਕਲਾਸ? 1 ਘੰਟੇ ਦੀ, 1 ਘੰਟਾ ਕਲਾਸ ਲਾ ਕੇ, ਟਾਇਰਿੰਗ ਨਹੀਂ ਹੈ ਬੱਲੂ? ਉੱਪਰ ਵੀ ਸੀ ਥੱਲੇ ਵੀ ਸੀਗਾ, 1 ਘੰਟੇ ਕਲਾਸ ਲਾ ਕੇ ਥੱਲੇ ਗਿਆ, ਉੱਪਰ ਜਾਣਾ, ਉੱਪਰ ਕਲਾਸ ਲਾਉਣੀ, ਠੀਕ ਹੈ, ਫਿਰ ਥੱਲੇ ਉਹ ਕਲਾਸ ਕੰਪਲੀਟ ਹੋ ਗਈ, ਫਿਰ ਥੋੜ੍ਹਾ ਜਿਹਾ ਰੈਸਟ ਹੋਣਾ, ਫਿਰ ਥੱਲੇ ਕਲਾਸ ਹੋਣੀ, ਫਿਰ ਥੱਲੇ ਕਲਾਸ ਲਾਉਣ ਜਾਣਾ। ਟਾਇਰਿੰਗ ਨਹੀਂ ਹੈ ਬੱਲੂ? ਇਹ ਮਤਲਬ ਕਿ ਬੋਡੀ ਥੱਕ ਨਹੀਂ ਜਾਂਦੀ? ਬੋਡੀ ਥੱਕਣ ਦੀ ਵੀ ਥੱਕ ਜਾਂਦਾ, ਸਭ ਕੁਛ ਹੁੰਦਾ ਵਾ, ਕਿਉਂਕਿ ਮੈਂ ਵੀ ਇਨਸਾਨ ਹਾਂ, ਮੇਰੇ ਅੰਦਰ ਵੀ ਹੈ, ਬਟ ਫਿਰ ਵੀ ਉਸ ਕੰਮ ਕਰਨ ਦਾ ਜਨੂੰਨ ਹੋਵੇ ਨਾ, ਬੰਦਾ ਕੁਛ ਵੀ ਕਰ ਸਕਦਾ ਵਾ। ਮੈਂ ਬਹੁਤ ਜ਼ਿਆਦਾ ਸੁਪਨੇ ਲੈ ਕੇ ਆਇਆ ਵਾਂ ਯਾਰ ਚੰਡੀਗੜ੍ਹ, ਕਿ ਹਾਂ ਮੈਂ ਕਿਸੇ ਤਰ੍ਹਾਂ ਐਕਟਰ ਬਣ ਜਾਵਾਂ, ਅਤੇ ਮਤਲਬ ਕਿ ਮੇਰਾ ਮੇਨ ਮੋਟਿਵ ਇਹ ਆ, ਮੈਂ ਅਰਨਿੰਗ ਇੰਨੀ ਕਰਾਂ ਕਿ ਮੈਂ ਆਪਣੀਆਂ ਸਾਰੀਆਂ ਫੁੱਲਫਿਲ ਨੀਡਸ ਕਰਾਂ, ਜਿਹਦੇ ਕਰਕੇ ਮੈਨੂੰ ਇੰਨਾ ਕੁਛ ਸਹਿਣਾ ਪੈਂਦਾ ਪਿਆ, ਇੰਨਾ ਕੁਛ ਦੁੱਖ ਦੇਖਣੇ ਪੈਂਦੇ ਪਏ ਨਾ, ਕਿ ਮੈਂ ਉਹਨੂੰ ਸਕਲਗਣਾ, ਕਿਉਂਕਿ ਸਭ ਤੋਂ ਜ਼ਿਆਦਾ ਔਖਾ ਵਾ ਨਾ, ਮਤਲਬ ਕਿ ਮੇਰਾ ਮੇਰਾ ਬਚਪਨ ਇੰਨਾ ਕੁ ਜ਼ਿਆਦਾ ਕਹਿੰਦੇ ਹੁੰਦੇ ਨਾ, ਮਤਲਬ ਕਿ ਆਪਾਂ ਨੂੰ ਇੰਨਾ ਕੁ ਜ਼ਿਆਦਾ ਟੋਰਚਰ ਕੀਤਾ ਨਾ ਬਚਪਨ ਵਿੱਚ, ਤੁਸੀਂ ਸੋਚ ਨਹੀਂ ਸਕਦੇ, ਇੱਦਾਂ ਦਾ ਕਦੀ ਵੀ ਕਿਸੇ ਬੱਚੇ ਨਾਲ ਨਾ ਹੋਵੇ। ਕਿ ਕੁਛ ਆਪਾਂ ਡਿਸਕਸ ਕਰ ਸਕਦੇ? ਲਾਈਕ ਇਸ ਆਪਾਂ ਟੋਰਚਰ ਇੱਦਾਂ ਕੀਤਾ ਹੋਇਆ ਆ, ਜਿੱਦਾਂ ਕਿ ਹਰ ਕਿਸੇ ਨੇ ਨਿਗਲੈਕਟ ਕਰਕੇ, ਇਗਨੋਰ ਕਰਕੇ, ਹੈ ਨਾ, ਮਤਲਬ ਕਿ ਮੈਂ ਸ਼ੁਰੂ ਤੋਂ ਇਕੱਲਾ ਹੀ ਰਿਹਾ ਵਾਂ, ਠੀਕ ਹੈ, ਮੇਰੇ ਨਾਲ ਮੇਰੇ ਟੀਚਰ ਸਪੋਰਟਿਵ ਸੀਗੇ, ਠੀਕ ਹੈ, ਸ਼ੁਰੂ ਤੋਂ ਹੀ ਹਰ ਕਿਸੇ ਨੇ ਮੈਨੂੰ ਨਿੰਦਣਾ, ਅਤੇ ਇੰਨਾ ਕੁ ਜ਼ਿਆਦਾ ਮੈਨੂੰ ਨਿੰਦਿਆ, ਹੈ ਨਾ, ਮਤਲਬ ਤੁਸੀਂ ਸੋਚ ਵੀ ਨਹੀਂ ਸਕਦੇ, ਇੰਨਾ ਕੁ ਜ਼ਿਆਦਾ ਮੈਨੂੰ ਮਾੜਾ ਬਣਾ ਦਿੱਤਾ ਸੀਗਾ। ਅਤੇ ਇਹ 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 ਸਟੈਪ ਕਦ ਲੱਗਿਆ ਬੱਲੂ ਕਿ ਮੈਨੂੰ ਹੁਣ ਡਾਂਸ ਦੇ ਵਿੱਚ ਹੀ ਆਪਣੀ ਕਰੀਅਰ ਬਣਾਉਣਾ? ਡਾਂਸ ਜਿੱਦਾਂ ਕਿ ਨਾ ਜਦੋਂ ਮੈਂ ਨਾ 5th ਕਲਾਸ ਸੀਗਾ ਉਦੋਂ ਮੈਂ ਪਰਫੋਰਮ ਕੀਤੀ, ਅਤੇ ਨਵਾਂ ਨਵਾਂ 6th ਕਲਾਸ ਵਿੱਚ ਗਿਆ, ਅਤੇ ਪੋਜ਼ਿਟਿਵ ਐਟੀਟਿਊਡ ਸੀ ਮੇਰਾ, ਅਤੇ ਮਤਲਬ ਕਿ ਉਹ ਸੌਂਗ ਕੀ ਸੀਗਾ, ਮੈਂ ਸ਼ੇਰ ਦਾ ਰੋਲ ਕੀਤਾ ਸੀਗਾ ਉੱਥੇ, ਕਿੱਦਾਂ ਸ਼ੇਰ ਦਾ ਰੋਲ ਕੀਤਾ ਸੀਗਾ ਪਲੇ, ਠੀਕ ਹੈ, ਹੈ ਨਾ,
ਤੇ ਉਹਦੇ 'ਚ ਫਸਟ ਆਇਆ ਮੈਂ, ਐਕਟਰ ਆਫ ਦਾ ਡੇ ਵੀ ਕੱਢਿਆ ਉਹਨਾਂ ਨੇ, ਠੀਕ ਹੈ। ਅਤੇ ਉਹਨਾਂ ਨੂੰ ਮਤਲਬ ਕਿ ਉਦੋਂ ਮੇਰਾ ਨਾਮ ਬਣਨਾ ਸ਼ੁਰੂ ਹੋ ਗਿਆ ਸੀ, ਉਦੋਂ ਮੇਰੇ ਸਕੂਲ ਵਿੱਚ ਨਾਮ ਸ਼ੇਰ ਸਿੰਘ ਪੈ ਗਿਆ ਸੀ। ਸ਼ੇਰ ਸਿੰਘ? ਹਾਂ, ਸਹੀ ਬਾਤ ਹੈ। ਟੀਚਰਸ ਨੇ ਮੈਨੂੰ ਸ਼ੇਰ ਸਿੰਘ ਕਹਿਣਾ, ਬਟ ਫਿਰ ਹੌਲੀ ਹੌਲੀ ਮੈਂ ਅੱਗੇ ਗਰੋ ਕਰਦਾ ਗਿਆ, ਗਰੋ ਕਰਦਾ ਗਿਆ, ਠੀਕ ਹੈ। ਫਿਰ ਮੇਰੇ 7th ਸੀਗਾ, ਮੈਂ ਫਸਟ ਕਲਾਸ ਲਾਈ, ਪਹਿਲੀ ਵਾਰੀ ਕੀਤਾ ਸੀ ਭੰਗੜਾ, ਮਤਲਬ ਨਹੀਂ ਨਹੀਂ ਫਸਟ ਟਾਈਮ ਨਹੀਂ ਭੰਗੜਾ ਕੀਤਾ ਸੀਗਾ, ਮਤਲਬ ਭੰਗੜਾ ਤਾਂ ਮੈਂ ਛੋਟੇ ਹੁੰਦੇ ਤੋਂ ਕਰਦਾ ਹੁੰਦਾ ਸੀਗਾ, ਉਦੋਂ ਮੈਂ ਭੰਗੜਾ ਕੀਤਾ ਸੀਗਾ ਸਰ ਦੀ ਰਿਟਾਇਰਮੈਂਟ 'ਤੇ, ਠੀਕ ਹੈ। ਉਦੋਂ ਵੀ ਬਥੇਰਾ ਨਾਮ ਬਣਨਾ ਸ਼ੁਰੂ ਹੋ ਗਿਆ, ਉਦੋਂ ਕਹਿੰਦੇ ਕਿ ਹਾਂ ਇਹ ਭੰਗੜਾ ਕਰਦਾ ਵਾ, ਠੀਕ ਹੈ। ਫਿਰ ਥੋੜ੍ਹਾ ਜਿਹਾ ਅੱਗੇ ਵਧਿਆ, ਫਿਰ ਨਾ ਇੱਕ ਉਹ ਸੀਗੀ ਆਹ ਕੋਰੀਓਗ੍ਰਾਫੀ, ਸੰਮੀ ਸੌਂਗ ਸੀਗਾ, ਅਤੇ ਉਹਦੀ ਮੈਂ ਗਰਲਸ ਦੀ ਕੋਰੀਓਗ੍ਰਾਫੀ ਕਰਵਾਈ, ਅਤੇ ਹਾਂ ਸਭ ਨੂੰ ਪਸੰਦ ਆਈ। ਅਤੇ ਫਿਰ ਨੈਕਸਟ ਹੌਲੀ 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 ਕਰਦਾ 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 ਫਿਰ ਮੈਂ 10th ਕਲਾਸ 'ਚ ਪਹੁੰਚਿਆ, ਫਿਰ ਉਦੋਂ ਮੈਂ ਵੈਡਿੰਗ ਕੋਰੀਓਗ੍ਰਾਫੀ ਕਰਨੀ ਸਟਾਰਟ ਕਰ ਦਿੱਤੀ ਸੀਗੀ। ਅਤੇ 10th ਕਲਾਸ ਜਦੋਂ ਪਹੁੰਚਿਆ, ਉਦੋਂ ਮੈਂ ਸਕੂਲੇ ਕਰਵਾਇਆ, ਉਦੋਂ ਮੇਰੀ ਵਾਹ ਵਾਹ ਬਹੁਤ ਹੋਈ ਸੀ। ਅਤੇ ਵੈਡਿੰਗ ਫੋਟੋਗ੍ਰਾਫੀ, ਵੈਡਿੰਗ ਜਦੋਂ ਕੋਰੀਓਗ੍ਰਾਫੀ, ਹਾਂਜੀ। ਅਤੇ ਪਹਿਲਾਂ ਫਿਰ ਕਿੱਥੋਂ ਪਤਾ ਲੱਗਿਆ ਕਿ ਯਾਰ ਕਿ ਇਹਨੂੰ ਸਿਖਾਉਣਾ ਵੈਡਿੰਗ 'ਤੇ? ਜਿੱਦਾਂ ਕਿ ਨਾ ਮੈਂ ਸਕੂਲ ਉੱਥੇ ਸਕੂਲ 'ਚ ਪਰਫੋਰਮੈਂਸ ਤਿਆਰ ਕਰਵਾਈ ਸੀ ਨਾ, ਅਤੇ ਉੱਥੇ ਸੀਗੇ ਕੋਈ, ਅਤੇ ਉਹਨਾਂ ਨੇ ਵੇਖਿਆ ਮੇਰਾ ਡਾਂਸ ਕਿ ਹਾਂ ਡਾਂਸ ਸਿਖਾਉਂਦਾ ਵਾ, ਅਤੇ ਉਹਨਾਂ ਨੇ ਕਿਸੇ ਨੂੰ ਕਿਹਾ ਸੀਗਾ ਕਿ ਹਾਂ ਇਹ ਡਾਂਸ ਸਿਖਾਉਂਦਾ ਵਾ, ਅਤੇ ਮੈਂ ਕਿਹਾ ਮਤਲਬ ਕਿ ਹਾਂ ਸਿਖਾਇਆ ਉਹਨਾਂ ਨੂੰ, ਅਤੇ ਉਦੋਂ ਮੈਂ ਮਤਲਬ ਕਿ ਉਹਨਾਂ ਦਾ ਦੋਵਾਂ ਦਾ ਹੀ ਨਾ 1000 ਲਿਆ ਸੀ ਸਿਰਫ। ਸਟਾਰਟਿੰਗ ਹੁੰਦੀ ਹੈ ਨਾ, ਪਤਾ ਨਹੀਂ ਹੁੰਦਾ ਸਟਾਰਟਿੰਗ, ਕੁਛ ਬੱਚਾ ਤਾਂ ਸੀ, ਕਿੰਨੇ ਮੰਗੀਏ ਕਿੰਨੇ ਨਹੀਂ ਮੰਗੀਏ, ਹੈ ਨਾ, ਇੱਕਦਮ ਬੱਚਾ ਸੀਗਾ ਮੈਂ, ਮਤਲਬ ਕਿ ਇੱਕ ਬੱਚੇ ਨੂੰ ਇੰਨਾ ਕੁ ਜ਼ਿਆਦਾ। ਪਹਿਲੀ ਇਨਕਮ ਸੀਗੀ? ਫਸਟ ਇਨਕਮ ਸੀਗੀ। ਕੀ ਕੀਤਾ ਫਿਰ ਬੱਲੂ 10000 ਰੁਪਏ ਦਾ? ਘਰੇ ਦਿੱਤੇ ਜਾ ਕੇ ਹੋਲ ਕਰਨਾ ਸੀ, ਕਿਉਂਕਿ ਮੈਨੂੰ ਤਾਂ ਯੂਜ਼ ਕਰਨੇ ਨਹੀਂ ਆਉਂਦੇ ਸੀਗੇ। ਅਤੇ ਬੱਲੂ ਮੈਂ ਸੁਣਿਆ ਕਿ ਮੰਮੀ ਬੜਾ ਕਟਾਪਾ ਚੜਾਉਂਦੀ ਸੀ ਤੁਹਾਡਾ, ਆਪਾਂ ਪਿੱਛੇ ਬੈਠ ਕੇ ਗੱਲ ਕਰਦੇ ਸੀਗੇ। ਮੇਰੇ ਬੜਾ ਜੂਤ ਖੜਕਦਾ ਹੁੰਦਾ ਸੀਗਾ, ਮੈਂ ਸ਼ਰਾਰਤੀ ਹੋ ਸੀ। ਸ਼ਰਾਰਤਾਂ ਕੀ ਕਰਦੇ ਸੀ? ਮਤਲਬ ਕਿ ਕੁਛ ਵੀ ਕਰ ਦੇਣਾ ਮੈਂ ਨਾ, ਕੁਛ ਨਾ ਕੁਛ ਕਰਦੇ ਰਹਿਣਾ, ਮੇਰੇ ਅੰਦਰ ਇੱਕ ਹੁੰਦਾ ਸੀ ਨਾ, ਮਤਲਬ ਕੁਛ ਨਾ ਕੁਛ ਕਰੀ ਜਾਣਾ ਵਾ, ਕਦੀ ਮੈਂ ਗਮਲਾ ਤੋੜ ਦੇਣਾ, ਕਦੀ ਕੁਛ ਕਰ ਦੇਣਾ, ਕਰਨਾ ਮੈਂ ਕੰਮ ਹੀ ਵਧੀਆ ਜਿਹਾ, ਪਰ ਖਰਾਬ ਕਰ ਦੇਣਾ। ਜਦੋਂ ਮੈਂ ਉੱਪਰ ਜਾਣਾ ਨਾ, ਮਾਤਾ ਮੇਰੇ ਨੇ ਕਹਿਣਾ ਖਤਰੇ ਦੀ ਘੰਟੀ ਆ, ਕੁਛ ਨਾ ਕੁਛ ਉੱਪਰ ਹੀ ਕਰਦਾ ਪਿਆ ਵਾ, ਸ਼ਰਾਰਤ ਵਗੈਰਾ। ਅਤੇ ਜਿੱਦਾਂ ਕਿ ਨਾ ਮਤਲਬ ਕਿ ਉਹਨਾਂ ਨੇ ਮੈਨੂੰ ਬਹੁਤ, ਮੇਰੇ ਘਰਦਿਆਂ ਨੇ ਬਹੁਤ ਕੁਛ ਸਿਖਾਇਆ, ਬਹੁਤ ਵਧੀਆ ਸ਼ਿਕਸ਼ਾ ਦਿੱਤੀ ਆ, ਮਤਲਬ ਕਿ ਮੈਂ ਸਕੂਲੇ ਵੀ ਪੜ੍ਹਿਆ ਨਾ, ਮੈਨੂੰ ਟੀਚਰਸ ਨੇ ਵੀ ਇੱਦਾਂ ਕਿਹਾ ਵਾ ਤੂੰ ਅਲੱਗ ਹੀ ਆ, ਵੱਖਰਾ ਵਾ, ਮਤਲਬ ਕਿ ਤੇਰੇ ਅੰਦਰ ਸ਼ਿਕਸ਼ਾ ਬਹੁਤ ਭਰੀ ਹੋਈ ਹੈ, ਤੇਰੇ ਘਰਦਿਆਂ ਨੇ ਬੜੇ ਵਧੀਆ ਸੰਸਕਾਰ ਦਿੱਤੇ ਆ। ਇੱਕ ਵਾਰੀ ਪਤਾ ਕੀ ਹੋਇਆ, ਮਤਲਬ ਕਿ ਮੈਨੂੰ ਯਾਦ ਆ, ਮੈਂ ਇੱਕ ਵਾਰੀ ਆਧਾਰ ਕਰਕੇ ਆ ਗਿਆ ਕਿਸੇ ਤੋਂ ਦੁਕਾਨ ਤੋਂ ਨਾ, ਅਤੇ ਜਦੋਂ ਮੈਂ ਆਇਆ ਆਧਾਰ ਕਰਕੇ, ਅਤੇ ਮੰਮਾ ਨੇ ਕਿਹਾ ਕਿ ਤੂੰ ਕਿੱਥੋਂ ਆਇਆ ਸਮਾਨ, ਅਤੇ ਮੈਨੂੰ ਮੈਂ ਦੱਸਾਂ ਇਹਨਾਂ, ਹੈ ਨਾ, ਮੈਨੂੰ ਬੜਾ ਕੁੱਟਿਆ ਮੰਮਾ ਨੇ ਬਹੁਤ ਜ਼ਿਆਦਾ। ਫਿਰ ਉਹਨਾਂ ਦੱਸਿਆ ਮੈਂ ਆਹ ਦੁਕਾਨ ਤੋਂ ਇੱਦਾਂ ਲੈ ਕੇ ਆਇਆ, ਅਤੇ ਇੰਨਾ ਕੁ ਜ਼ਿਆਦਾ ਮੈਨੂੰ ਉਦੋਂ ਫੀਲ ਕਰਾਇਆ ਸੀ ਨਾ ਮੰਮਾ ਨੇ ਕਿ ਹਾਂ, ਕਹਿੰਦੇ ਵਾਧੂ ਲੈ ਲਈ ਬਟ ਕਦੀ ਕਿਸੇ ਤੋਂ ਉਧਾਰ ਨਹੀਂ ਕਰਨਾ। ਅੱਜ ਤੱਕ ਮੈਂ ਕਦੀ ਇੱਦਾਂ ਦਾ ਕੁਛ ਨਹੀਂ ਕੀਤਾ, ਠੀਕ ਹੈ। ਮਤਲਬ ਕਿ ਉਹਨਾਂ ਨੇ ਇੰਨੇ ਕੁ ਵਧੀਆ ਸੰਸਕਾਰ ਦਿੱਤੇ ਨਾ, ਆਪਣੇ ਮਾਂ ਪਿਓ ਤੋਂ ਇਲਾਵਾ ਆਪਣਾ ਕੋਈ ਨਹੀਂ ਹੈਗਾ, ਕੋਈ ਨਹੀਂ ਹੁੰਦਾ, ਠੀਕ ਹੈ। ਸਭ ਤੋਂ ਪਹਿਲਾਂ ਮੈਨੂੰ ਇੰਨਾ ਕੁ ਜ਼ਿਆਦਾ ਮੈਨੂੰ ਮੇਰੇ ਮੰਮਾ ਨੇ ਕੀਤਾ ਨਾ, ਤੁਸੀਂ ਸੋਚ ਵੀ ਨਹੀਂ ਸਕਦੇ। ਸਟਾਰਟਿੰਗ ਵਿੱਚ ਉਹਨਾਂ ਨੂੰ, ਕਿਉਂਕਿ ਹਰ ਇੱਕ ਪੇਰੈਂਟਸ ਨੂੰ ਲੱਗਦਾ ਹੁੰਦਾ, ਮੈਂ ਸਮਝਦਾ ਉਹ ਚੀਜ਼, ਹਰ ਇੱਕ ਪੇਰੈਂਟਸ ਨੂੰ ਲੱਗਦਾ ਹੁੰਦਾ ਕਿ ਮਤਲਬ ਕਿ ਸਾਡਾ ਬੱਚਾ ਸਕਸੈਸਫੁਲ ਹੋਵੇ, ਮਤਲਬ ਕਿ ਬਹੁਤ ਅੱਗੇ ਤੱਕ ਜਾਵੇ, ਕਿ ਬਹੁਤ ਪੈਸਾ ਕਮਾਵੇ, ਹੈ ਨਾ, ਕਿਉਂਕਿ ਉਹਨਾਂ ਨੂੰ ਨਹੀਂ ਲੱਗਦਾ ਸੀਗਾ ਉਸ ਟਾਈਮ, ਬਿਲਕੁਲ, ਹੈ ਨਾ, ਇੱਕ ਛੋਟਾ ਜਿਹਾ ਪਿੰਡ ਤੋਂ ਬਿਲੋਂਗ ਕਰਦਾ ਪਿਆ, ਕਿ ਕੁਛ ਵੀ ਨਹੀਂ ਹੋਣਾ ਇਹਦੇ ਕੋਲ, ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ, ਅਸੀਂ ਐਡੇ ਜੋਗੇ ਨਹੀਂ ਹੈ ਜਿਹੜਾ ਕਰ ਸਕੀਏ, ਅਤੇ ਹਾਂ, ਕਿਉਂਕਿ ਮੈਂ ਆਪਣੇ ਬਲਬੂਤੇ 'ਤੇ ਆਪ ਖੜਾ ਹੋਇਆ, ਕਿਸੇ ਮੇਰੇ ਤਾਏ ਚਾਚੇ ਨੇ ਸ਼ਾਹ ਨਹੀਂ ਤਾਂ ਕੋਈ ਮਾਮਾ ਮੰਮਾ ਨੇ ਖੜਾ ਮੇਰੇ ਨਾਲ, ਜੋ ਵੀ ਕੀਤਾ ਮੈਂ ਆਪਣੇ ਬਲਬੂਤੇ 'ਤੇ ਕੀਤਾ, ਬਿਲਕੁਲ। ਅਤੇ ਬੱਲੂ ਟਰੋਲ ਕੀਤਾ ਕਦੀ ਲੋਕਾਂ ਨੇ? ਬਥੇਰਾ ਟਰੋਲ ਕੀਤਾ, ਉਹ ਤਾਂ ਤੁਸੀਂ ਪੁੱਛੋ ਹੀ ਨਾ, ਜਿੰਨਾ ਮੈਨੂੰ ਟਰੋਲ ਕੀਤਾ ਉਹਨਾਂ ਨੇ ਕਿਸੇ ਨੂੰ ਕੀਤਾ ਨਹੀਂ ਹੋਣਾ। ਕੋਈ ਜਲੰਧਰ ਕਿਸ ਤਰ੍ਹਾਂ ਦਾ ਸੀਗਾ? ਬਥੇਰਾ ਟਰੋਲ ਕਰ ਦਿੰਦੇ ਸੀਗੇ, ਬਟ ਇੱਦਾਂ ਵਾ, ਫਰੰਟ ਮੇਰੇ ਟਰੋਲ ਕਰ ਦਿੰਦੇ ਸੀਗੇ, ਤੂੰ ਡਾਂਸ ਕਰਦਾ ਵਾ, ਠੀਕ ਹੈ, ਸਰਦਾਰ ਆ, ਪੱਗ ਬੰਨੀ ਹੋਈ ਆ, ਅਤੇ ਮੈਂ ਇਹ ਕਹਿੰਦਾ ਵਾ ਮਤਲਬ ਕਿ ਪੱਗ ਬੰਨ ਕੇ ਤੁਸੀਂ ਨਸ਼ਾ ਪੱਤਾ ਕਰਦੇ ਹੋ, ਇੰਨਾ ਕੁਛ ਕਰਦੇ ਹੋ, ਠੀਕ ਆ, ਗੇੜੀਆਂ ਮਾਰਦੇ ਹੋ, ਨਸ਼ੇ ਪੱਤੇ ਕਰਦੇ ਹੋ, ਟੀਕੇ ਵਗੈਰਾ ਲਾਉਂਦੇ ਹੋ, ਝੂਠ ਬੋਲਦੇ ਹੋ, ਇੰਨਾ ਕੁਛ ਕਰਦੇ ਹੋ, ਮੈਂ ਤਾਂ ਆਪਣੀ ਰੋਜ਼ੀ ਰੋਟੀ ਕਮਾ ਰਿਹਾ ਨਾ, ਬਿਲਕੁਲ, ਮੈਂ ਤਾਂ ਦਿਨ ਰਾਤ ਇੱਕ ਕਰਦਾ ਪਿਆ ਵਾਂ, ਸਵੇਰ ਨੂੰ 1 ਘੰਟੇ ਦੀ ਕਲਾਸ, ਸ਼ਾਮ ਨੂੰ 1 ਘੰਟੇ ਦੀ ਕਲਾਸ, ਠੀਕ ਹੈ, ਸਾਰਾ ਦਿਨ ਇੱਦਾਂ ਹੀ ਕੰਮ ਚੱਲਣਾ ਵਾ, ਬਿਲਕੁਲ। ਔਰ ਨੱਚਣਾ ਆਸਾਨ ਨਹੀਂ ਹੈ, ਜੋ ਲੋਕਾਂ ਨੂੰ ਲੱਗਦਾ ਨਾ ਕਿ ਨੱਚਣਾ ਸਭ ਤੋਂ ਡਿਫੀਕਲਟ ਆ, ਸਭ ਤੋਂ ਜ਼ਿਆਦਾ ਡਿਫੀਕਲਟ ਆ, ਬਿਕੋਜ਼ ਆਫ ਕਹਿੰਦੇ ਕਿਸੇ ਦੇ ਵਿਹੜੇ ਜਾ ਕੇ ਨੱਚਣਾ ਸਭ ਤੋਂ ਔਖਾ ਵਾ, ਬਿਲਕੁਲ ਬਿਲਕੁਲ ਬਿਲਕੁਲ, ਆਪਣਾ ਆਪ ਖੋਣਾ ਪੈਂਦਾ ਵਾ ਕਿ ਹਾਂ ਬਸ ਇਹ ਕੰਮ ਆ ਅਤੇ ਕੰਮ ਕਰਨਾ ਵਾ, ਬਿਲਕੁਲ ਬਿਲਕੁਲ, ਉਦੋਂ ਕੋਈ ਸੰਗ ਸ਼ਰਮ ਨਹੀਂ ਕਰਨੀ ਪੈਂਦੀ, ਬਿਲਕੁਲ।
ਕਹਿੰਦੇ ਹੁੰਦੇ ਨਾ ਨੱਚਣ ਹੀ ਲੱਗ ਗਏ ਤੇ ਕੁੰਡਕਾ ਦਾ ਬਿਲਕੁਲ ਬਿਲਕੁਲ ਇਹ ਤਾਂ ਹੈ ਉਹ ਸਾਹਿਬ ਹੁੰਦਾ ਫਿਰ ਸ਼ਰਮ ਕਰਦੀ ਫਿਰ ਫਿਰ ਜਦੋਂ ਇਹਦਾ ਮਤਲਬ ਕਿ ਫਸਟ ਵੀਡੀਓ ਜਦੋਂ ਜਦੋਂ ਮੰਮਾ ਨੇ ਪੁੱਛਿਆ ਮੈਂ ਭੰਗੜੇ ਦੀ ਵੀਡੀਓ ਪਾਉਂਦਾ ਹੁੰਦਾ ਸੀਗਾ ਅਤੇ ਜਦੋਂ ਮੈਂ ਫਸਟ ਵੀਡੀਓ ਗਿੱਧੇ ਵਾਲੀ ਪਾਈ ਸੀ ਨਾ ਮੈਂ ਕਿਹਾ ਮੰਮਾ ਗਿੱਧੇ ਵਾਲੀ ਵੀਡੀਓ ਪਾ ਦਿਆ ਕਰਾਂ ਮੇਰੀ ਮੰਮਾ ਨੇ ਇੱਕੋ ਗੱਲ ਕਹੀ ਸੀ ਨੱਚਣ ਹੀ ਲੱਗ ਗਿਆ ਤੇ ਕੁੰਡਕਾ ਦਾ ਬਿਲਕੁਲ ਸਹੀ ਗੱਲ ਹੈ ਫਿਰ ਸ਼ਰਮ ਕਰਦੀ ਫਿਰ ਜੋ ਤੈਨੂੰ ਚੰਗਾ ਲੱਗਾ ਤੂੰ ਕਰ ਬਿਲਕੁਲ ਸ਼ਾਹਰੁਖ ਖਾਨ ਨੇ ਕਹਿੰਦਾ ਕਿ ਕਹਿੰਦਾ ਲੋਕ ਮੈਨੂੰ ਕਹਿੰਦੇ ਕਿ ਮੈਂ ਸ਼ਾਦੀ ਪੇ ਡਾਂਸ ਕਰਤਾ ਹੂੰ ਬਰਥਡੇ ਪਾਰਟੀ ਪੇ ਡਾਂਸ ਕਰਤਾ ਹੂੰ ਕਹਿ ਰਹਾ ਮੇਰਾ ਕਾਮ ਹੈ ਮੈਂ ਕਰੂੰਗਾ ਕਹਿ ਰਹਾ ਉਸਨੇ ਪੈਸੇ ਦੀਏ ਮੈਂ ਡਾਂਸ ਕਰੂੰਗਾ ਕਹਿ ਰਿਹਾ ਇਸ ਮੈਂ ਸ਼ਰਮ ਗਾਏਗੀ ਫਿਰ ਸਹੀ ਬਾਤ ਹੈ ਠੀਕ ਹੈ ਨਾ ਕਹਿ ਰਿਹਾ ਕਿਸੇ ਕੋ ਬੁਲਾਇਆ ਮੇਰੇ ਕੋਲ 2 ਕਰੋੜ ਰੁਪਏ ਦੀਆਂ 3 ਕਰੋੜ ਰੁਪਏ ਦੀਆਂ ਮੈਂ ਆਊਂਗਾ ਡਾਂਸ ਕਰੂੰਗਾ ਹਾਂ ਕਹਿੰਦਾ ਇਸ ਮੈਂ ਸ਼ਰਮ ਗਾਏਗੀ ਨਾ ਮੇਰਾ ਕਾਮ ਹੈ ਮੈਂ ਐਂਟਰਟੇਨਰ ਹੂੰ ਮੇਰਾ ਕਾਮ ਹੈ ਇਹ ਡਾਂਸ ਕਰਨਾ ਮੇਰਾ ਕਾਮ ਹੈ ਉਸਕੀ ਸ਼ਾਦੀ ਪੇ ਜਾ ਕੇ ਡਾਂਸ ਕਰਨਾ ਮੇਰਾ ਕਾਮ ਹੈ ਉਸਕੇ ਬਰਥਡੇ ਪੇ ਜਾ ਕੇ ਡਾਂਸ ਕਰਨਾ ਇਸ ਮੈਂ ਸ਼ਰਮ ਗਾਏਗੀ ਫਿਰ ਉਹ ਹੀ ਹੈ ਮੰਮੀ ਨੇ ਬਿਲਕੁਲ ਸਹੀ ਕਿਹਾ ਕਿ ਜਦ ਹੋਈ ਗਿਆ ਹੁਣ ਫਿਰ ਦੇਖੀ ਜਾਏਗੀ ਨਾ ਹੁਣ ਬਿਲਕੁਲ ਤੇ ਫਿਰ ਬੱਲੂ ਫਿਰ ਜਲੰਧਰ ਤੋਂ ਚੰਡੀਗੜ੍ਹ ਕਦ ਆਇਆ ਦਿਮਾਗ 'ਚ ਕਿ ਚੱਲੀਏ ਹੁਣ ਜੇ ਇੱਕਦਮ ਹੀ ਦਿਮਾਗ ਵਿੱਚ ਆਇਆ ਉਦੀ ਨੋਰਮਲ ਬੈਠਾ ਸੀਗਾ ਮੈਂ ਇੱਦਾਂ ਤੱਕ ਸੋਚਦਾ ਪਿਆ ਸੀ ਮੈਂ ਕੁਛ ਤਾਂ ਕਰ ਲਵਾਂ ਨਾ ਅਤੇ ਪਤਾ ਨਹੀਂ ਕੀ ਮਾਇੰਡ 'ਚ ਆਇਆ ਮੈਂ ਤਾਂ 500 ਰੁਪਇਆ ਗੱਲਾਂ ਸਿਰਫ 500 ਰੁਪਏ ਦੇ ਹਾਂ ਅੱਛਾ ਅਤੇ ਮੈਂ ਆ ਗਿਆ ਕੋਚ ਲੈਣ ਲਿੰਕ ਸੀਗਾ ਕੋਈ ਜਾਣਦਾ ਸੀਗਾ ਕੋਈ ਨਹੀਂ ਸੀ ਕੋਈ ਵੀ ਨਹੀਂ ਕੋਈ ਵੀ ਨਹੀਂ ਸੀ ਅਤੇ ਸਿਰਫ ਮੈਂ ਕਾਲ ਕੀਤੀ ਉਹਨਾਂ ਨੂੰ ਆਹ ਕਿ ਪ੍ਰੋ ਅਲਟੀਮੇਟ ਜਿਮ ਵਾਲਿਆਂ ਨੂੰ ਕਾਲ ਸੀਗੀ ਮੇਰੀ ਗਈ ਕਿ ਮੈਂ ਹਾਂ ਆ ਰਿਹਾ ਵਾਂ ਅਤੇ ਉਹਨਾਂ ਨੇ ਮਤਲਬ ਪਹਿਲਾਂ ਹੀ ਮੈਨੂੰ ਹਾਇਰ ਕਰ ਲਿਆ ਸੀਗਾ ਅਤੇ ਮੈਂ ਫਿਰ ਮੈਂ ਉਹਨਾਂ ਦੀ ਓਪਰਚੁਨਿਟੀ ਐਕਸੈਪਟ ਕਰ ਲਈ ਅੱਛਾ ਉਹਨਾਂ ਨੇ ਫੋਨ ਕੀਤਾ ਸੀ ਕਿ ਬੱਲੂ ਹਾਂ ਹਾਂ ਤੁਸੀਂ ਇੱਦਾਂ ਕਰ ਲਿਓ ਅਤੇ ਉਸ ਵੇਲੇ ਇੰਸਟਾਗ੍ਰਾਮ 'ਤੇ ਤੁਸੀਂ ਆ ਗਏ ਸੀ ਹਾਂ ਹਾਂ ਅੱਛਾ ਉਸ ਟਾਈਮ 'ਤੇ ਮੈਂ ਆ ਗਿਆ ਸੀਗਾ ਮੈਂ ਸਾਲ ਪਹਿਲਾਂ ਆਇਆ ਸੀਗਾ ਇੰਸਟਾਗ੍ਰਾਮ 'ਤੇ ਹਾਂ ਮਤਲਬ ਕਿ ਮੈਨੂੰ 1 ਮੰਥ ਹੁਣ ਹੋ ਗਿਆ ਵਾ ਇੰਸਟਾਗ੍ਰਾਮ 'ਤੇ ਫੇਮਸ ਹੋਏ ਨੂੰ ਮਤਲਬ ਕਿ ਆਹ ਜਿਹੜਾ ਅੱਜ ਸੀਜ਼ਨ ਚੱਲਦਾ ਪਿਆ ਨਾ ਇਹ ਮੇਰਾ ਸਟਰਗਲਿੰਗ ਪੀਰੀਅਡ ਸੀਗਾ ਮੈਨੂੰ 6th ਮੰਥ ਹੋ ਗਏ ਸੀ 6th ਮੰਥ ਤੋਂ ਬਾਅਦ ਮੈਂ ਫੇਮਸ ਹੋ ਗਿਆ ਸੀਗਾ ਇਹ ਸਭ ਜਲੰਧਰ 'ਚ ਹੀ ਹੋਇਆ ਸਭ ਕੁਝ ਜਲੰਧਰ 'ਚ ਹੋਇਆ ਵਾ ਓਕੇ ਫਿਰ ਪਲੋ ਫਿਟਨੈਸ ਵਾਲਿਆਂ ਦਾ ਤੁਹਾਨੂੰ ਫੋਨ ਹਾਂ ਫਿਰ ਮੈਨੂੰ ਫੋਨ ਕੀਤਾ ਅਤੇ ਫਿਰ ਮੈਂ ਹੁਣ ਇੱਥੇ ਕੰਮ ਕਰ ਰਿਹਾ ਵਾਂ ਮਤਲਬ ਕਿ ਸਟਾਰਟਿੰਗ ਵਿੱਚ ਆਇਆ ਮੈਂ ਰਾਤਾਂ ਪਾਰਕ ਵਿੱਚ ਵੀ ਕੱਟੀਆਂ ਵਾਂ ਹਾਂ ਬਥੇਰਾ ਕੁਛ ਘਰ ਦੇ ਮਤਲਬ ਘਰ ਦੇ ਦੱਸਿਆ ਨਹੀਂ ਕੁਛ ਵੀ ਮੈਂ ਤਾਂ ਜਿਹੜੀ ਹੈ ਨਾ ਉਹ ਫਿਰ ਸਟਰਗਲ ਹਾਂ ਕਿਉਂਕਿ ਜੇ ਮੈਨੂੰ ਪਤਾ ਸੀ ਮੈਂ ਪਿੱਛੇ ਗਿਆ ਅਤੇ ਸਭ ਘਰ ਦੇ ਨੇ ਅੱਗੇ ਨਹੀਂ ਵਧਣ ਦੇਣਾ ਬਿਲਕੁਲ ਇਸ ਲਈ ਮਿਹਨਤ ਕਰੋ ਅਤੇ ਮੰਮੀ ਨੇ ਕੀ ਕਿਹਾ ਜਦ ਚੰਡੀਗੜ੍ਹ ਜਾ ਰਹੇ ਸੀ ਮੰਮਾ ਨੇ ਕੁਛ ਵੀ ਨਹੀਂ ਕਿਹਾ ਮੰਮਾ ਨੇ ਇੱਕੋ ਗੱਲ ਕਹੀ ਆ ਬਸ ਕੁਛ ਬਣ ਕੇ ਆਈ ਅਤੇ ਬਣ ਤਾਂ ਤੁਸੀਂ ਰਹੇ ਹੋ ਹੁਣ ਹੁਣ ਤਾਂ ਵਾਹਿਗੁਰੂ ਕਰੀ ਜਾਂਦਾ ਹੌਲੀ ਹੌਲੀ ਸਭ ਕੁਛ ਕਰੀ ਜਾਂਦਾ ਵਾ ਬਸ ਹੁਣ ਮੇਰਾ ਇੱਕੋ ਹੀ ਏਮ ਆ ਆਈ ਜਸਟ ਵਾਂਟ ਟੂ ਬਿਕਮ ਐਨ ਐਕਟਰ ਅਤੇ ਬੱਲੂ ਫਿਰ ਜਦ ਚੰਡੀਗੜ੍ਹ ਆ ਗਏ ਫਿਰ ਇੱਥੇ ਕਿਸ ਤਰ੍ਹਾਂ ਦੀ ਸਟਰਗਲ ਸ਼ੁਰੂ ਹੋਈ ਇੱਥੇ ਬਹੁਤ ਕੁਛ ਵੇਖਣ ਨੂੰ ਮਿਲਿਆ ਬਹੁਤ ਕੁਛ ਨਵਾਂ ਵੀ ਸੀ ਬਹੁਤ ਕੁਛ ਨਵਾਂ ਸੀਗਾ ਮਤਲਬ ਕਿ ਇੱਥੇ ਮੈਂ ਇਹ ਸਿੱਖਿਆ ਵਾ ਜੇ ਕੰਮ ਹੈ ਨਾ ਤਾਂ ਕੰਮ ਆ ਦੈਟਸ ਆਲ ਕੰਮ ਕੀਤਾ ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ ਆਪਣੇ ਆਪਣੇ ਘਰ ਸਭ ਕੰਮ ਤੱਕ ਹੀ ਆ ਦੈਟਸ ਆਲ ਉਸ ਤੋਂ ਅੱਗੇ ਕੁਛ ਨਹੀਂ ਕੁਛ ਨਹੀਂ ਆ ਹੁਣ ਜਦੋਂ ਮੈਂ ਉੱਥੇ ਸੀਗਾ ਮੇਰਾ ਇਹ ਹੁੰਦਾ ਹੁੰਦਾ ਸੀਗਾ ਅਸੀਂ ਪੂਰੀ ਫੈਮਿਲੀ ਵਾਂਗੂ ਰਹਿਣਾ ਠੀਕ ਹੈ ਇੰਜੋਏ ਕਰਨਾ ਖਾਣਾ ਪੀਣਾ ਵੀ ਸਭ ਕੁਛ ਹਾਂ ਕਲਾਸ ਵਿੱਚ ਫਰੈਂਡ ਸਰਕਲ ਵਧੀਆ ਬਣ ਜਾਂਦਾ ਹੁੰਦਾ ਸੀਗਾ ਹੁਣ ਇੱਥੇ ਕਿੱਦਾਂ ਵਾ ਇਹ ਪ੍ਰੈਕਟੀਕਲ ਲਾਈਫ ਹੈ ਨਾ ਪ੍ਰੈਕਟੀਕਲ ਲਾਈਫ ਆ ਕਿਸੇ ਨੂੰ ਕੋਈ ਮਤਲਬ ਨਹੀਂ ਕਿਸੇ ਨੂੰ ਕੋਈ ਮਤਲਬ ਨਹੀਂ 2 ਘੰਟੇ ਮੈਂ ਜਾਣਾ ਮੈਂ ਕਲਾਸ ਲਗਾ ਕੇ ਆ ਜਾਣਾ ਕੋਈ ਦੁੱਖ ਸੁੱਖ ਨਹੀਂ ਹੈ ਕੋਈ ਬਿਮਾਰ ਹੈ ਕੋਈ ਕੁਛ ਨਹੀਂ ਕਿਸੇ ਨੂੰ ਕੋਈ ਲੈਣਾ ਕਿਸੇ ਨੂੰ ਕੋਈ ਨਹੀਂ ਮੈਂ ਇੱਥੇ ਆ ਕੇ ਇੰਨਾ ਕੁ ਜ਼ਿਆਦਾ ਬਿਮਾਰ ਹੋਇਆ ਸੀ ਮੈਂ ਘਰ ਤੱਕ ਕੋਲ ਕਰਕੇ ਦੱਸਿਆ ਕਿ ਮੇਰੀ ਇਹ ਹਾਲਤ ਆ ਮੇਰੇ ਪੈਰ 'ਤੇ ਇੰਨੀ ਕੁ ਜ਼ਿਆਦਾ ਪੇਨ ਹੁੰਦੀ ਸੀ ਮੈਂ ਡਿੱਗ ਗਿਆ ਸੀ ਇੰਨੀ ਕੁ ਜ਼ਿਆਦਾ ਪੇਨ ਹੁੰਦੀ ਸੀ ਨਾ ਮੈਂ ਸਪਰੇਅ ਲਗਾਉਣੀ ਨੀ ਕੈਪ ਲਗਾਉਣੀ ਲਗਾ ਕੇ ਕਲਾਸ 'ਚ ਮੈਂ 2 ਦਿਨ ਵਾਸਤੇ ਘਰ ਗਿਆ ਸੀਗਾ ਆਹ ਹੁਣ 2 ਕੁ ਦਿਨਾਂ 'ਚ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ ਮੈਨੂੰ ਕੋਈ ਦੇਖਣ ਵਾਲਾ ਨਹੀਂ ਸੀਗਾ ਆਹ ਹੁਣ ਮੈਂ ਘਰ ਗਿਆ ਸੀ ਅਤੇ ਬਹੁਤ ਸਟਰਗਲ ਹੈ ਬਿਕੋਜ਼ ਆਫ ਇਕੱਲੇ ਰਹਿਣਾ ਸਭ ਤੋਂ ਵੱਡੀ ਬਿਮਾਰੀ ਆ ਬਿਲਕੁਲ ਬਿਲਕੁਲ ਸਭ ਤੋਂ ਵੱਡੀ ਬਿਮਾਰੀ ਇਕੱਲੇ ਰਹਿਣਾ ਥੋਟਸ ਰੋਕਣਾ ਉਸ ਤਰ੍ਹਾਂ ਦੇ ਮਤਲਬ ਜਿਹੜੇ ਨੈਗੇਟਿਵ ਥੋਟਸ ਆ ਰਹੇ ਨਾ ਉਹਨਾਂ ਨੂੰ ਰੋਕਣਾ ਬਹੁਤ ਜ਼ਿਆਦਾ ਇਸੇ ਕਰਕੇ ਮੈਂ ਪਾਠ ਕਰਦਾ ਹੁੰਦਾ ਵਾਂ ਜਪਜੀ ਸਾਹਿਬ ਰਾਇ ਰਾਤ ਦੁੱਖ ਭੰਜਨੀ ਸਾਹਿਬ ਕੀਰਤਨ 16 ਪਾਠ ਕਰ ਲੈਣਾ ਮਨ ਨੂੰ ਸ਼ਾਂਤੀ ਮਿਲ ਜਾਣੀ ਨਹੀਂ ਉਹ ਚੰਗੀ ਚੀਜ਼ ਹੈ ਨਾ ਪੋਜ਼ਿਟਿਵ ਥੋਟਸ ਆਉਂਦੇ ਉਹਦੇ ਨਾਲ ਤੇ ਇੱਕ ਸੋਹਣਾ ਸਾਹਿਬ ਮੇਰੇ ਗੁਰਦੁਆਰਾ ਨੇੜੇ ਆ ਉੱਥੇ ਜਾ ਕੇ ਸਾਰਾ ਮਤਲਬ ਕਿ ਸਾਰੇ ਇੱਕਦਮ ਗੁਰਦੁਆਰੇ ਜਾਣਾ ਸਭ ਤੋਂ ਬੈਸਟ ਆ ਬਹੁਤ ਬੈਸਟ ਹੈ ਬਹੁਤ ਜ਼ਿਆਦਾ ਮਤਲਬ ਕਿ ਉੱਥੇ ਜਾ ਕੇ ਆਪਾਂ ਨਿਭ ਜਾਂਦੇ ਹਾਂ ਨਾ ਅਤੇ ਇੱਕ ਜਿੱਦਾਂ ਸਵਰਗ ਕਹਿੰਦੇ ਹੁੰਦੇ ਨਾ ਸਵਰਗ ਉਹ ਆ ਮੈਂ ਹੁਣ ਦਿੱਲੀ ਗਿਆ ਸੀ ਪਿਛਲੇ ਹਫ਼ਤੇ ਹਾਂਜੀ ਰਾਤ ਨੂੰ ਬੰਗਲਾ ਸਾਹਿਬ ਗੁਰਦੁਆਰੇ ਗਿਆ ਹਾਂਜੀ ਹਾਂਜੀ ਅਤੇ ਗੁਰਦੁਆਰੇ ਵੜਦੇ ਸਾਰੇ ਨਾ
ਤੁਸੀਂ ਸ਼ਾਂਤ ਹੋ ਜਾਓਗੇ। ਸ਼ਾਂਤ ਹੋ ਜਾਂਦੇ ਆ, ਕੁਛ ਮਨ ਦਿਮਾਗ ਵਿੱਚ ਕੋਈ ਪੁੱਠੇ ਸਿੱਧੇ ਗੱਲਾਂ ਨਹੀਂ ਆਉਂਦੀਆਂ, ਨਾ ਕੋਈ ਮਤਲਬ ਕਿ ਉਹ ਥੋਟਸ ਆਉਂਦੇ ਆ ਕਿ ਹਾਂ ਇਹਦਾ ਇਹਦਾ ਆਹ ਕੰਮ ਕਰਨ ਵਾਲਾ, ਇਹਦਾ ਆਹ ਕੰਮ ਕਰਨ ਵਾਲਾ, ਸਿਰਫ ਫੋਕਸ ਹੁੰਦਾ ਬਾਬਾ ਜੀ ਆ। ਔਰ ਜਿਹੜਾ ਉੱਥੇ ਫਿਰ ਕਲਾਮ ਮਿਲਦਾ, ਹਾਂ ਉਹ ਤਾਂ ਫਿਰ ਜੋ ਸਵਾਦ ਆਉਂਦਾ ਨਾ ਫਿਰ, ਉਹ ਤਾਂ ਅਸਲੀ ਮਜ਼ਾ ਆਇਆ ਉਹਦਾ। ਮਤਲਬ ਕਿ ਉਦੋਂ ਨਾ ਆਪਾਂ ਇੰਨੇ ਕੁ ਚੰਗੇ ਬਣ ਜਾਂਦੇ ਹੋ, ਸਾਡੇ ਤੋਂ ਚੰਗਾ ਕੋਈ ਨਹੀਂ ਹੈਗਾ। ਮੈਂ ਤਾਂ ਕਈ ਵਾਰ ਨਾ ਕਹਿ ਦਿੰਦਾ ਹੋਰ ਦੇ ਦਿਓ ਥੋੜ੍ਹਾ ਜਿਹਾ। ਉਹਦਾ ਮਤਲਬ ਕਿ ਨਾ ਜਦੋਂ ਆਪਾਂ ਗੁਰਦੁਆਰੇ ਜਾਂਦੇ ਹਾਂ ਨਾ, ਆਪਾਂ ਇੰਨੇ ਕੁ ਚੰਗੇ ਬਣ ਜਾਂਦੇ, ਸਾਡੇ ਤੋਂ ਚੰਗਾ ਕੋਈ ਹੈ ਹੀ ਨਹੀਂ। ਆਪਾਂ ਵੈਸੇ ਵੀ ਚੰਗੇ, ਹਾਂ ਨਹੀਂ ਵੈਸੇ ਉਦੋਂ ਨੋਰਮਲੀ ਗੱਲ ਕਰਦਾ ਵਾ ਕਿ ਆਪਾਂ ਨੂੰ ਫੀਲਿੰਗ ਕਿੱਦਾਂ ਦੀ ਹੋਈ ਆ ਕਿ ਆਪਾਂ। ਔਰ ਉੱਥੇ ਨਾ ਮੇਰੇ ਸ਼ਾਂਤੀ ਬੜੀ ਹੁੰਦੀ ਹੈ। ਹਾਂਜੀ ਹਾਂਜੀ, ਮਨ ਨੂੰ ਜਿਹੜੇ ਥਾਟਸ ਚੱਲ ਰਹੇ ਨੇ, ਜਿਹੜਾ ਦੌੜ ਰਿਹਾ, ਉਹ ਸਭ ਰੁਕ ਜਾਂਦਾ, ਸਭ ਕੁਝ ਰੁਕ ਜਾਂਦਾ ਵਾ। ਤੇ ਬੱਲੂ ਫਿਰ ਇੱਥੇ ਲੋਕਾਂ ਦਾ ਕੀ ਰਿਐਕਸ਼ਨ ਸੀਗਾ ਤੁਹਾਡੇ ਬਾਰੇ? ਤੁਸੀਂ ਜਿੱਦਾਂ ਤੁਸੀਂ ਦੱਸ ਵੀ ਰਹੇ ਸੀਗੇ ਨਾ ਕਿ ਬਹੁਤ ਲੋਕਾਂ ਨੇ ਤੁਹਾਨੂੰ ਪਰੇਸ਼ਾਨ ਬੜਾ ਕੀਤਾ ਇੱਥੇ। ਬਹੁਤ ਕੁਛ ਸੀਗਾ ਅਤੇ, ਬਟ ਹੌਲੀ ਹੌਲੀ ਮੈਂ ਟਾਲ ਲਿਆ। ਅਤੇ ਬੁਰਾ ਲੱਗਦਾ ਸੀ ਲਾਈਫ ਲੱਗਦਾ ਸੀ ਆਫਕੋਰਸ, ਬਟ ਮੈਨੂੰ ਜਿੱਦਾਂ ਕਿ ਜੇ ਹੁਣ ਆਪਾਂ ਕੰਮ ਹੀ ਪ੍ਰੋਫੈਸ਼ਨ ਹੀ ਆਪਣਾ ਇਹ ਆ ਕਿ ਹਾਂ ਤੂੰ ਐਕਟਰ ਬਣਨਾ ਵਾ ਨਾ, ਸਭ ਕੁਛ ਸਹਿਣਾ ਪੈਂਦਾ ਵਾ, ਬਹੁਤ ਕੁਛ ਸਹਿਣਾ ਪੈਂਦਾ ਲਾਈਫ ਵਿੱਚ ਕੁਛ ਬਣਨ ਵਾਸਤੇ। ਬਿਲਕੁਲ ਬਿਲਕੁਲ, ਕੁਛ ਪਾਣੇ ਕੇ ਲਈ ਕੁਛ ਖੋਣਾ ਪੜਤਾ ਹੈ। ਮੈਂ ਆਪਣਾ ਆਪ ਗਵਾ ਦਿੱਤਾ ਸੀ ਕਿ ਮੈਂ ਇੰਨਾ ਇੰਨਾ ਕੁ ਜ਼ਿਆਦਾ ਆਪਣੇ ਆਪ ਨੂੰ ਕਿਹਾ ਸੀ ਕਿ ਹਾਂ ਮੈਂ ਕੁਛ ਬਣਨਾ ਵਾ, ਮੈਂ ਆਪਣਾ ਆਪ ਗਵਾ ਦਿੱਤਾ। ਮੈਂ ਪਤਾ ਕਿਵੇਂ ਦਾ ਸੀਗਾ, ਮੈਂ ਇੱਦਾਂ ਨਿਕਲਿਆ ਵਾਂ ਹਰ ਕਿਸੇ ਨੂੰ ਬੁਲਾ ਕੇ ਜਾਣਾ, ਹੱਸੀ ਜਾਣਾ, ਖੇਡੀ ਜਾਣਾ, ਕਿਸੇ ਨੂੰ ਕਰ ਲਈ, ਕਿਸੇ ਨੂੰ ਕੁਛ ਕਰ ਲਿਆ, ਬੁਲਾ ਲਿਆ, ਇੰਨਾ ਕੁ ਜ਼ਿਆਦਾ ਫਰੈਂਡਲੀ ਸੀ ਨਾ, ਮੈਂ ਉਨਾ ਹੀ ਇਗਨੋਰ ਮਾਰਨਾ ਸਟਾਰਟ ਕਰਤਾ ਸਭ ਨੂੰ। ਮੈਨੂੰ ਇਹ ਦੱਸੋ ਕਿ ਹੋਰ ਕੀ ਸਟਰਗਲ ਸੀਗੀ ਜ਼ਿੰਦਗੀ 'ਚ? ਸਟਰਗਲ ਬਹੁਤ ਸਟਰਗਲ ਸੀਗੇ, ਮਤਲਬ ਕਿ ਨਾ ਮੈਨੂੰ ਇੱਦਾਂ ਇੱਦਾਂ ਦੇ ਮੈਂ ਦਿਨ ਵੀ ਦੇਖੇ ਆ ਨਾ, ਕਈ ਵਾਰੀ ਆਪਾਂ ਤਾਂ ਪੈਸੇ ਵੀ ਨਹੀਂ ਹੁੰਦੇ ਸੀਗੇ ਇੱਥੇ, ਜਦੋਂ ਇੱਥੇ ਨਵਾਂ ਨਵਾਂ ਆਇਆ ਸੀਗਾ, ਉਹ ਵੀ ਦਿਨ ਔਖੇ ਕੱਢੇ ਆ ਮੈਂ, ਰੋਟੀ ਖਾਣ ਨੂੰ ਨਹੀਂ ਹੋਣੀ, ਠੀਕ ਹੈ, ਅਤੇ ਪਿੱਛੇ ਆਪਾਂ ਜਾ ਨਹੀਂ ਸਕਦੇ ਹੈਗੇ, ਟਾਈਮ ਨੂੰ ਕੰਟਰੋਲ ਕੀਤਾ ਵਾ, ਅਗਲਾ ਦਿਨ ਚੜ੍ਹੇਗਾ, ਉਸ ਤੋਂ ਅਗਲਾ ਦਿਨ ਚੜ੍ਹੇਗਾ, ਠੀਕ ਹੈ। ਹੌਲੀ ਹੌਲੀ ਮੈਂ ਆ ਕੇ ਇੱਥੇ ਮੈਂ ਆਪਣਾ ਗੁਜ਼ਾਰਾ ਔਨਲਾਈਨ ਕਲਾਸਿਸ ਨਾਲ ਕੀਤਾ ਵਾ, ਔਨਲਾਈਨ ਕਲਾਸਿਸ ਦੇ ਦੇ ਕੇ। ਚੰਡੀਗੜ੍ਹ ਆਏ ਕਦ ਸੀਗੇ ਤੁਸੀਂ? ਮੈਨੂੰ 2 ਮੰਥ ਹੋਏ ਅਜੇ। ਅੱਛਾ, 2 ਮੰਥ ਹੋਏ, ਠੀਕ। ਕੋਵਿਡ ਤੋਂ ਬਾਅਦ ਹੀ ਆਏ ਹੋ, ਮਤਲਬ ਕੋਵਿਡ ਦਾ ਟਾਈਮ ਸਾਰਾ ਜਲੰਧਰ ਨਿਕਲਿਆ। ਹਾਂਜੀ ਹਾਂਜੀ, ਠੀਕ ਹੈ। ਅਤੇ ਇੱਥੇ 2 ਮਹੀਨੇ ਹੋ ਗਏ, ਹੁਣ 2 ਮਹੀਨੇ 'ਚ ਤੁਸੀਂ ਮੈਂ ਕਿਹਾ ਬਹੁਤ ਫੇਮਸ ਹੋ ਗਏ ਹੋ ਚੰਡੀਗੜ੍ਹ ਟ੍ਰਾਈ ਸਿਟੀ 'ਚ, ਤਾਂ ਮਤਲਬ ਕਿ ਹਰ ਕੋਈ ਬੱਲੂ ਨੂੰ ਅੱਜ ਕੱਲ੍ਹ ਫੋਲੋ ਕਰ ਰਿਹਾ ਹੈ ਨਾ, ਸੋਨਮ ਬਾਜਵਾ, ਨਿਮਰਤ ਖਹਿਰਾ, ਹੋਰ ਕਿਹੜਾ ਕਿਹੜਾ ਸਟਾਰ ਫੋਲੋ ਕਰ ਰਿਹਾ? ਮਤਲਬ ਫੋਲੋ ਨਹੀਂ ਕਰ ਰਹੇ, ਉਹਨਾਂ ਨੇ ਮੈਨੂੰ ਕਮੈਂਟ ਕੀਤੀ ਹੋਇਆ ਵੀਡੀਓ 'ਤੇ। ਹਾਂਜੀ, ਫੋਲੋ ਕੌਣ ਕਰ ਰਿਹਾ? ਫੋਲੋ ਕਰਦੇ ਹੋਣੇ ਮੈਨੂੰ ਨੋਟਿਸ ਨਹੀਂ ਕੀਤਾ। ਅੱਜ ਕੱਲ੍ਹ ਤਾਂ ਸਟਾਰ ਹੈ, ਅੱਜ ਕੱਲ੍ਹ ਤਾਂ ਹੀਰੋ। ਸਹੀ ਗੱਲ ਹੈ, ਆਪਾਂ ਚੈੱਕ ਨਹੀਂ ਕਰੀਦਾ ਕੌਣ, ਆਹ ਚੈੱਕ ਨਹੀਂ ਕਰੀਦਾ, ਬਟ ਐਵੇਂ ਦਾ ਨਹੀਂ ਹੈ। ਹਾਂ, ਕਮੈਂਟਸ ਕੀਤੇ ਸੀਗੇ, ਮਤਲਬ ਕਿ ਉਹਨਾਂ ਨੇ ਕਿਹਾ ਸੀ ਵਧੀਆ ਵਾ, ਉਹਨਾਂ ਦੀ ਗਾਣੇ ਉੱਤੇ ਵੀਡੀਓ ਬਣਾਈ ਸੀ ਮੈਂ। ਅੱਛਾ, ਅਤੇ ਉਹਨਾਂ ਨੇ ਫਾਇਰਸ ਭੇਜੇ ਸੀ ਬਹੁਤ ਸੋਹਣਾ ਵਾ। ਡੀਐਮ ਕੀਤਾ ਸੀ ਜਾਂ ਥੱਲੇ ਪਾਏ? ਥੱਲੇ ਪਾਏ ਸੀਗੇ ਉਹਨਾਂ ਨੇ। ਡੀਐਮ ਨਹੀਂ ਕੀਤਾ? ਡੀਐਮ ਨਹੀਂ, ਕਮੈਂਟ ਵਿੱਚ ਕੀਤਾ। ਡੀਐਮ ਵੀ ਕਰੋ ਯਾਰ। ਅਤੇ ਨਿਮਰਤ ਨੇ ਕੀ ਕੀਤਾ ਸੀ? ਨਿਮਰਤ ਨੇ ਉਹਨੂੰ ਕਮੈਂਟ ਕੀਤੇ ਸੀਗੇ, ਉਹਨਾਂ ਨੇ ਫਲਾਵਰਸ ਭੇਜੇ ਸੀ। ਕਿ ਮੈਡਮ ਫਲਾਵਰ ਤਾਂ ਠੀਕ ਹੈ, ਬੱਲੂ ਬਹੁਤ ਤੁਹਾਨੂੰ ਪਸੰਦ ਕਰਦਾ, ਇੱਕ ਮਿਲੋ ਇੱਕ ਵਾਰੀ ਬੱਲੂ ਨੂੰ, ਹੋਪ ਵਾਹਿਗੁਰੂ ਜੀ ਮਿਲਾਉਣਗੇ। ਅਤੇ ਇੱਕ ਹੋਰ, ਇੱਕ ਤਾਂ ਨਿਮਰਤ ਖਹਿਰਾ ਫੇਵਰੇਟ ਹੈ, ਇੱਕ ਤਰਸੇਮ ਜੱਸੜ। ਹਾਂ, ਤਰਸੇਮ ਜੱਸੜ ਤਾਂ ਮੈਂ ਬਹੁਤ ਤਕੜਾ ਫੈਨ ਹਾਂ, ਉਹਨਾਂ ਦੀ ਲੁੱਕ ਅਤੇ ਉਹਨਾਂ ਦੀ ਬੋਲਬਾਣੀ ਅਤੇ ਇੱਕ ਉਹਨਾਂ ਦਾ ਪੋਜ਼ਿਟਿਵ ਐਟੀਟਿਊਡ, ਫੈਬੁਲਸ। ਅਤੇ ਬੱਲੂ, ਜਿਹੜੇ ਇਹ ਸਟੈਪਸ ਆਉਂਦੇ ਆ ਜਿਹੜੇ ਡਾਂਸ ਦੇ ਤੁਸੀਂ ਕਰਦੇ ਹੋ, ਇਹ ਕਿੱਥੋਂ ਨਿਕਲਦੇ ਆ? ਇਹ ਸਭ ਕੁਛ ਨੈਚੁਰਲ ਆ, ਮਤਲਬ ਕਿ ਮੈਂ ਇਹ ਕਹਿ ਸਕਦਾ ਵਾਂ ਮੇਰੇ ਅੰਦਰ ਇੱਕ ਪੁਰਾਣਾ ਐਕਟਰ ਅਤੇ ਪੁਰਾਣੀ ਮਾਡਲ ਜਿਹੜੇ ਡੈਥ ਹੋ ਚੁੱਕੇ, ਉਹਨਾਂ ਦੀ ਆਤਮਾ ਹੁੰਦੀ ਹੈ ਮੇਰੇ ਅੰਦਰ, ਮੈਂ ਇਹ ਕਹਿ ਸਕਦਾ, ਕਿਉਂਕਿ ਮੈਨੂੂੰ ਕੁਛ ਸਮਝ ਨਹੀਂ ਆਉਂਦੀ ਹੁੰਦੀ। ਜੇ ਜਿੱਦਾਂ ਮਿਊਜ਼ਿਕ ਔਨ ਹੋਇਆ ਬਸ ਸ਼ੁਰੂ ਹੋ ਜਾਣਾ। ਅੱਛਾ, ਪੰਮਾ ਡਾਂਸ ਬਾਲੀਵੁੱਡ ਹੋਵੇ, ਪੰਮਾ ਪੰਜਾਬੀ ਹੋਵੇ, ਠੀਕ ਹੈ। ਮੈਨੂੰ ਓਲਡ ਸੌਂਗ ਇੰਨਾ ਕੁ ਪਸੰਦ ਆ ਨਾ, ਮਤਲਬ ਕਿ ਮੈਂ ਡੇਲੀ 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 ਸੁਣ ਸਕਦਾ ਵਾਂ। ਫੇਵਰੇਟ ਸੌਂਗ ਮੇਰੇ ਸੁਰਿੰਦਰ ਕੌਰ ਦੇ ਸਾਰੇ ਸੌਂਗ ਫੇਵਰੇਟ ਆ। ਇੱਕ ਆਪਾਂ ਹੁਣ ਦੇਖ ਰਹੇ ਸੀ ਤੁਹਾਡੀ ਰੀਲ ਵੀ, ਨਾ ਮੈਂ ਤੇ ਬਾਲ ਕੇ ਬਨੇ ਰੇ ਉੱਤੇ ਰੱਖੀ, ਹਲਕਾ ਜਿਹਾ ਸਟੈਪ ਹੋ ਜਾਂਦਾ ਥੋੜਾ ਜਿਹਾ ਇੱਥੇ ਹੀ। ਹਾਂ, ਬੈਠੇ ਬੈਠੇ ਕੁਝ ਵੀ ਜੇ ਕਰਨਾ ਹੋਵੇ ਕਿਦਾਂ ਹੋਵੇ। ਓਕੇ, ਬੱਤੀ ਬਾਲ ਕੇ ਬਨੇ ਰੇ ਉੱਤੇ ਰੱਖਨੀ, ਬੱਤੀ ਬਾਲ ਕੇ ਬਨੇ ਰੇ ਉੱਤੇ ਰੱਖਨੀ, ਗਲੀ ਭੁੱਲ ਨਾ ਜਾਵੇ ਚੰਨ ਮੇਰਾ ਆਏ ਨੀ, ਬੱਤੀ ਬਾਲ ਕੇ ਬਨੇ ਰੇ ਉੱਤੇ। ਮਤਲਬ ਕਿ ਇਹ ਨੈਚੁਰਲੀ ਹੈ ਸਾਰਾ ਕੁਝ, ਸਭ ਕੁਝ ਨੈਚੁਰਲ ਹੈ। ਦੇਖਦੇ ਹੋ, ਕਿਸੇ ਨੂੰ ਪੜ੍ਹਦੇ ਹੋ? ਕਿਸੇ ਨੂੰ ਵੀ ਨਹੀਂ ਦੇਖਦਾ ਮੈਂ। ਅੱਛਾ, ਕਿਸੇ ਨੂੰ ਦੇਖਦਾ ਹੀ ਨਹੀਂ, ਮਤਲਬ ਕਿ ਜਦੋਂ ਕਿਸੇ ਨੂੰ ਦੇਖਣ ਲੱਗ ਪਏ ਨਾ, ਤੇ ਉਹਨਾਂ ਵੱਲ ਹੀ ਆਪਾਂ ਰਹਿ ਜਾਂਦਾ ਵਾ ਕਿ ਹਾਂ ਇਹ ਕਰ ਰਿਹਾ ਵਾ, ਠੀਕ ਹੈ ਇਹ ਕਰ ਰਿਹਾ। ਆਪਣੇ ਅੰਦਰ ਹੁੰਦਾ ਨਾ ਜਿਹੜਾ, ਆਪਣੇ ਅੰਦਰ ਨਿਕਲਦਾ ਵਾ ਨਿਖਾਰ ਕੇ, ਗੱਲਬਾਤ ਵੱਖਰੀ ਆ।
ਤੇ ਹਰ ਗਾਣੇ ਤੇ ਡਾਂਸ ਕਰ ਲੈਂਦੇ ਬੱਲੂ ਕਿ ਇੰਗਲਿਸ਼ ਹਿੰਦੀ ਪੰਜਾਬੀ ਕੋਈ ਵੀ ਸਾਰੇ ਕੋਈ ਵੀ ਕੋਈ ਵੀ ਹੋਵੇ ਹੈ ਨਾ ਤੇ ਹੁਣ ਕਿਹੜੇ ਕਿਹੜੇ ਪ੍ਰੋਜੈਕਟ ਚੱਲ ਰਹੇ ਨੇ ਤੁਸੀਂ ਮੈਨੂੰ ਸੁਣਿਆ ਕਿ ਤੁਸੀਂ ਗਾਣਾ ਵੀ ਕੋਰੀਓਗ੍ਰਾਫ ਕਰਕੇ ਹਾਂ ਗਾਣੇ ਦੀ ਕੋਰੀਓਗ੍ਰਾਫੀ ਕਰਦਾ ਪਿਆ ਵਾਂ ਮੈਂ ਦੋ ਤਿੰਨ ਕੀਤੇ ਹੋਏ ਆ ਤੇ ਹਜੇ ਆਣੇ ਨੇ ਉਹ ਹਜੇ ਇੱਕ ਰਿਲੀਜ਼ ਹੋਇਆ ਵਾ ਹਜੇ ਬਾਕੀ ਹੌਲੀ ਹੌਲੀ ਹੁੰਦੇ ਆ ਓਕੇ ਤੇ ਹੋਰ ਕੀ ਚੱਲ ਰਿਹਾ ਹੁਣ ਹੋਰ ਬਸ ਮੇਰੇ ਇਹ ਆ ਕਿਸ ਤਰ੍ਹਾਂ ਮੈਨੂੰ ਐਕਟਿੰਗ ਦਾ ਆਫਰ ਆ ਜਾਵੇ ਮੈਂ ਨਹੀਂ ਉਹ ਤਾਂ ਆ ਹੀ ਜਾਣਾ ਹੁਣ ਤਾਂ ਜਲਦੀ ਆਵੇ ਹੁਣ ਤਾਂ ਜਲਦੀ ਆਵੇ ਸਟਾਰ ਬਣ ਗਿਆ ਹੁਣ ਜਲਦੀ ਆਵੇ ਮੈਂ ਬਹੁਤ ਐਕਸਾਈਟਿਡ ਆ ਕੁਛ ਤਾਂ ਮੇਰੇ ਹੋਵੇ ਗਾਣਿਆਂ ਵਿੱਚ ਮਤਲਬ ਕਿ ਜਿਹੜੇ ਨੋਰਮਲ ਸੌਂਗਸ ਚੱਲਦੇ ਆ ਉਹਨਾਂ ਦੀ ਕੋਰੀਓਗ੍ਰਾਫੀ ਮੈਨੂੰ ਕਰਨ ਦਾ ਬਹੁਤ ਸ਼ੌਂਕ ਆ ਅਤੇ ਕਿਹੜੀ ਐਕਟਰ ਮੈਂ ਤੁਹਾਨੂੰ ਲੱਗਦਾ ਕਿ ਬਹੁਤ ਜਲਦੀ ਸਿੱਖ ਜਾਂਦੀ ਹੋਣੀ ਹੈ ਡਾਂਸ ਸਟੈਪ ਤੁਹਾਨੂੰ ਦੇਖ ਕੇ ਲੱਗਦਾ ਹੋਏ ਮੈਨੂੰ ਹਾਂ ਮੇ ਬੀ ਨਿਮਰਤ ਜਲਦੀ ਚੱਕ ਲੈਂਦੀ ਹੋਣੀ ਸਟੈਪ ਸਾਰੇ ਕਿਉਂਕਿ ਇੱਕ ਬੋਡੀ ਲੈਂਗੁਏਜ ਹੁੰਦੀ ਨਾ ਉਹ ਦੇਖ ਕੇ ਤੁਹਾਨੂੰ ਲੱਗ ਜਾਂਦਾ ਹੈ ਨਾ ਅਤੇ ਬਾਕੀ ਬਾਰੇ ਸੋਨਮ ਬਾਜਵਾ ਬਾਰੇ ਮੈਂ ਇੰਨਾ ਧਿਆਨ ਨਹੀਂ ਦਿੱਤਾ ਕਦੀ ਵੀ ਕਿਉਂਕਿ ਸੋਨਮ ਫੇਵਰੇਟ ਨਹੀਂ ਹੈ ਨਾ ਨਹੀਂ ਨਹੀਂ ਹਰ ਕੋਈ ਫੇਵਰੇਟ ਆ ਬਟ ਹੈ ਨਾ ਮਤਲਬ ਕਿ ਇੱਕ ਦੇਖੇ ਜਿਹੜੇ ਦੇਖੇ ਮਤਲਬ ਕਿ ਮੇਨ ਮੇਨ ਦੋ ਤਿੰਨ ਜ਼ਿਆਦਾ ਇੱਕ ਤਰਸੇਮ ਜਸਰ ਜ਼ਿਆਦਾ ਮੈਂ ਚੰਗੇ ਤਰੀਕੇ ਨਾਲ ਨਿਮਰਤ ਨੂੰ ਤਾਂ ਬਾਰ ਬਾਰ ਦੇਖਦਾ ਨਾ ਨਿਮਰਤ ਮੈਮ ਅਤੇ ਸੋਨਮ ਬਾਜਵਾ ਵੀ ਵਧੀਆ ਨੇ ਉਹਨਾਂ ਦੀ ਮੈਂ ਬਹੁਤ ਇੱਕਦਮ ਪ੍ਰੋਫਾਈਲ ਦੇਖੀ ਹੋਈ ਆ ਅਤੇ ਮਤਲਬ ਕਿ ਜਿਹੜੇ ਉਹ ਕੀ ਨਾਂ ਉਹਦਾ ਦਲਜੀਤ ਦੁਸਾਂਝ ਹੋ ਗਏ ਬਾਕੀ ਇਹਨਾਂ ਦੇ ਮੇਨ ਮੇਨ ਸਤਿੰਦਰ ਸਰਤਾਜ ਮੇਨ ਮੇਨ ਬਾਰੇ ਪਤਾ ਵਾ ਬਸ ਬਿਕੋਜ਼ ਆਫ ਮੈਨੂੰ ਇਨ ਗਾਣਿਆਂ ਵਿੱਚ ਜਿਹੜੇ ਨਾ ਮਤਲਬ ਕਿ ਇੱਕ ਗਾਣਾ ਪਸੰਦ ਆ ਗਿਆ ਬਸ ਮੈਨੂੰ ਦਲਜੀਤ ਦੁਸਾਂਝ ਦੇ ਓਲਡ ਗਾਣੇ ਬਹੁਤ ਪਸੰਦ ਆ ਠੀਕ ਹੈ ਗੈਰੀ ਸੰਧੂ ਦਾ ਓਲਡ ਗਾਣਾ ਬਹੁਤ ਪਸੰਦ ਆ ਜਿਹੜੇ ਉਹ ਗਾਣਾ ਨਹੀਂ ਸੀਗਾ ਕੁੜੀਏ ਨਹੀਂ ਪਤਲੇ ਚ ਲੱਕ ਵਾਲੀਏ ਨਹੀਂ ਮੁੰਡਾ ਟੋਰਤੇ ਸੀ ਕਿੰਨੀ ਲਾਉਂਦਾ ਤੇਰੇ ਕਰਕੇ ਇੱਦਾਂ ਇੱਦਾਂ ਦੇ ਸੌਂਗ ਪਸੰਦ ਆ ਜਿਹੜੇ ਓਲਡ ਓਲਡ ਸੀਗੇ ਅਤੇ ਫੇਵਰੇਟ ਫੇਵਰੇਟ ਜੋਨਰ ਕਿਹੜਾ ਹੈ ਤੁਹਾਡਾ ਗਿੱਧਾ ਜਾਂ ਭੰਗੜਾ ਜਾਂ ਕਿਹੜਾ ਮੇਰਾ ਸਭ ਕੁਛ ਮੇਰਾ ਆਲ ਫੇਵਰੇਟ ਆ ਇਹ ਨਹੀਂ ਕਹਿ ਸਕਦਾ ਮਤਲਬ ਕਿ ਇੱਕੋ ਚੀਜ਼ ਫੇਵਰੇਟ ਰੱਖਾਂ ਮੇਰੇ ਸਭ ਫੇਵਰੇਟ ਆ ਭੰਗੜਾ ਵੀ ਹੈ ਨਾ ਗਿੱਧਾ ਡਾਂਸ ਵੀ ਗਿੱਧਾ ਵੀ ਠੀਕ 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 ਅਤੇ ਹੋਰ ਕੀ ਚੱਲ ਰਿਹਾ ਹੁਣ ਲਾਈਫ ਦੇ ਵਿੱਚ ਇਹ ਤਾਂ ਚੱਲ ਹੀ ਰਿਹਾ ਇੱਕ ਜਿਹੜਾ ਚੱਲ ਰਿਹਾ ਹੋਰ ਨਾਲ ਨਾਲ ਕੁਛ ਚੱਲ ਰਿਹਾ ਕੁਛ ਨਿਆ ਕੁਛ ਸੋਚ ਰਹੇ ਹੋ ਕੁਛ ਮੇਰਾ ਮੈਂ ਹੁਣ ਮੈਂ ਐਕਟਿੰਗ ਸਟਾਰਟ ਕੀਤੀ ਹੋਈ ਆ ਅਤੇ ਮੈਂ ਐਕਟਿੰਗ ਦੇ ਵੀਡੀਓ ਸਟਾਰਟ ਕੀਤੀਆਂ ਹੋਈਆਂ ਵਾ ਅਤੇ ਹੁਣ ਡੇਲੀ ਅਪਲੋਡ ਕਰਨੀਆਂ ਸਟਾਰਟ ਕਰਨੀਆਂ ਵਾ ਤੇ ਇੱਕਦਮ ਬੂਸਟ ਕਿਹੜੀ ਵੀਡੀਓ ਤੋਂ ਯਾਦ ਆ ਮਿਲਿਆ ਇੰਸਟਾਗ੍ਰਾਮ ਤੇ ਕੁਝ ਯਾਦ ਆ ਕਿਹੜੀ ਵੀਡੀਓ ਇੰਸਟਾਗ੍ਰਾਮ ਮੈਨੂੰ ਜਿੱਦਾਂ ਕਿ ਹੁਣ ਐਕਟਿੰਗ ਦਾ ਵੀ ਪੋਜ਼ਿਟਿਵ ਲਾਈਕ ਆਉਣ ਲੱਗ ਪਿਆ ਵਾ ਤੇ ਉਹਦਾ ਮੇਰੀ ਸਟਾਰਟਿੰਗ ਹੋਈ ਸੀਗੀ ਜਿਹੜੇ ਮਤਲਬ ਕਿ ਮੈਂ ਵੀਡੀਓ ਕਲਿੱਕ ਕੀਤੀ ਹੋਵੇ ਲੋਕਾਂ ਦੀ ਇੱਕ ਤੂੰਕਾ ਦੀ ਪੰਜਾਬਣ ਸੀਗੀ ਤੇ ਇੱਕ ਉਹ ਵਾਲੀ ਸੀਗੀ ਕੀ ਨਾਂ ਉਹਦਾ ਮੇਰਾ ਮਾਹੀ ਤੂੰ ਪੱਟਿਆ ਇਹ ਦੋ ਵੀਡੀਓ ਚੜੀਆਂ ਸੀ ਮੇਰੀ ਜਿਹੜੀ ਇੰਸਟੈਂਟ ਵਾਇਰਲ ਹੋ ਗਿਆ ਸੀ ਹਾਂ ਇਹ ਦੋ ਵੀਡੀਓ ਚੜੀਆਂ ਸੀ ਤੇ ਕਿਸ ਤਰ੍ਹਾਂ ਦਾ ਉਸ ਤੋਂ ਮੈਸੇਜ ਆ ਰਹੇ ਸੀਗੇ ਯਾਦ ਹੈ ਕੁਝ ਉਹ ਡੀਮੋਟੀਵੇਟ ਬਹੁਤ ਸੀਗਾ ਉਹ ਕਿਉਂ ਕੁਝ ਗਿੱਧਾ ਕਰਦਾ ਸੀ ਨਾ ਤੇ ਮੋਟੀਵੇਸ਼ਨ ਬਥੇਰੀ ਸੀ ਤੇ ਉਹਦੇ ਉਹਦੇ ਨਾਲ ਲੋਕਾਂ ਨੂੰ ਕੀ ਦਿੱਕਤ ਹੈ ਕਿ ਮਤਲਬ ਕਿ ਸਰਦਾਰ ਆ ਕੀ ਕਰਦਾ ਫਿਰਦਾ ਜਿੰਮਾਂ 'ਚ ਨੱਚਦਾ ਫਿਰਦਾ ਵਾ ਸਰਦਾਰ ਬੋਡੀ ਬਣਾ ਸਕਦੇ ਆ ਮੈਂ ਡਾਂਸ ਨਹੀਂ ਕਰ ਸਕਦਾ ਮਤਲਬ ਕਿ ਥਿੰਕਿੰਗ ਹੁੰਦੀ ਨਾ ਇੱਕ ਹਿਸਾਬ ਦੀ ਕਿ ਕਿੱਦਾਂ ਕਿਉਂ ਕਰ ਰਿਹਾ ਹਾਂ ਵੇਖੋ ਮੇਰੇ ਅਕੋਰਡਿੰਗਲੀ 102% 100-90% ਆਪਾਂ ਕਿਹਾ ਗਰਲਸ ਨੂੰ ਕਿ ਤੁਸੀਂ ਰੋਟੀ ਪਾਣੀ ਹੀ ਕਰਨਾ ਵਾ ਠੀਕ ਹੈ 100-80-90% ਹੋਟਲਸ ਵਿੱਚ ਮੈਨ ਆ ਬੋਇਸ ਆ ਬਿਲਕੁਲ ਠੀਕ ਹੈ ਸੂਟਾਂ ਦੀ ਦੁਕਾਨ ਤੇ ਜਾਂਦੇ ਹਾਂ ਆਪਾਂ ਉੱਥੇ ਔਰਤਾਂ ਥੋੜੀ ਬੈਠੀਆਂ ਮੁੰਡੇ ਬੈਠੇ ਆ ਉਹਨਾਂ ਨੂੰ ਇਕੱਲੀ ਇਕੱਲੀ ਚੀਜ਼ ਦਾ ਪਤਾ ਹੁੰਦਾ ਆਹ ਕਲਰ ਤੁਹਾਡੇ ਉੱਤੇ ਫੁੱਬੇਗਾ ਆਹ ਇੱਦਾਂ ਵਾ ਆਹ ਇੱਦਾਂ ਵਾ ਬਿਕੋਜ਼ ਉਹ ਨੌਲੇਜ ਆ ਬਿਲਕੁਲ ਉਹ ਕਿਸ ਨੂੰ ਵੀ ਹੋ ਸਕਦਾ ਹੈ ਨਾ ਉਹ ਵਰਕ ਵਰਕ ਕਿੱਦਾਂ ਕੀਤਾ ਹੋਇਆ ਆ ਆਪਾਂ ਨੂੰ ਪਤਾ ਹੋਣਾ ਵਾ ਕਿਹੜੀ ਕਿਹੜਾ ਕਿਹੜਾ ਨਹੀਂ ਹੈਗਾ ਬਿਲਕੁਲ ਗਰਲਸ ਨੂੰ ਪਤਾ ਹੋਣਾ ਬਿਲਕੁਲ ਉਹ ਪੁੱਛਦੇ ਆ ਉਹਨਾਂ ਕਿਹੜਾ ਕੱਪੜਾ ਵਾ ਉਹਨੇ ਕਹਿਣਾ ਜੋਰਜ ਜੱਟ ਦਾ ਵਾ ਸਹੀ ਗੱਲ ਠੀਕ ਹੈ ਠੀਕ ਦਸ਼ੀਨ ਆ ਉਹ ਇੱਦਾਂ ਹੁੰਦਾ ਉਹ ਜਿਹੜੇ ਉੱਥੇ ਮੁੰਡੇ ਬੈਠੇ ਨੂੰ ਸਭ ਕੁਝ ਪਤਾ ਸਭ ਕੁਝ ਪਤਾ ਹੁੰਦਾ ਕਿ ਇਹ ਜੀ ਸਿਲਕ ਹੈ ਜੀ ਇਹ ਕਾਟਨ ਹੈ ਜੀ ਇਹ ਜੋਰਜ ਜੱਟ ਉਹਨੇ ਕਿਹੜਾ ਪਾਉਣੇ ਆ ਹੈ ਨਾ ਉਹਨੇ ਕਿਸੇ ਔਰਤ ਨੇ ਪਾਉਣੇ ਆ ਨਾ ਇੱਦੀ ਹੁਣ ਮੇਰਾ ਵਾ ਮੈਂ ਡਾਂਸ ਆ ਡਾਂਸ ਖੋਣਾ ਵਾ ਬਿਲਕੁਲ ਬਿਲਕੁਲ ਠੀਕ ਹੈ ਮੈਂ ਆਪਣੇ ਉੱਤੇ ਅਪਲਾਈ ਨਹੀਂ ਕਰ ਸਕਦਾ ਬਿਲਕੁਲ ਬਿਲਕੁਲ ਹੁਣ ਕੁੜੀਆਂ ਸਿੱਖ ਰਹੀਆਂ ਔਰ ਆਪਾਂ ਨੂੰ ਉਸ ਸਟਾਈਲ ਦਾ ਕਰਨਾ ਪੈਣਾ ਆਫ ਕੋਰਸ ਇਨਕਮ ਦਾ ਸੋਰਸ ਆ ਬਿਲਕੁਲ ਹੁਣ ਜੇ ਸਰੋਜ ਖਾਨ ਨੇ ਸੋਚ ਲੈਂਦੀ ਆ ਵੈਭਵ ਵੀ ਮਰ ਜਾਂਦੀ ਆ ਫਰਾ ਖਾਨ ਨੇ ਸੋਚ ਲੈਂਦੀ ਹਾਂ ਤੇ ਹੁਣ ਹੋਣਾ ਸੀ ਕਦੀ ਇਹ ਕਦੀ ਵੀ ਨਹੀਂ ਠੀਕ ਹੈ ਨਾ ਔਰ ਕਿੰਨੇ ਵੱਡੇ ਵੱਡੇ ਸਟਾਰ ਉਹਨਾਂ ਨੇ ਡਾਂਸ ਸਿਖਾਇਆ ਦੇ ਸਹੀ ਗੱਲ ਹੈ ਤੇ ਬੱਲੂ ਹੁਣ ਜਦ ਘਰ ਜਾਂਦੇ ਹੋ ਜਦ ਇੰਨਾ ਹੁਣ ਵਾਇਰਲ ਹੋ ਗਏ ਹੈ ਨਾ ਬੱਲੂ ਹੁਣ ਤਾਂ ਬੱਚਾ ਬੱਚਾ ਮੈਨੂੰ ਲੱਗਦਾ ਕਿ ਜਾਣਦਾ ਹੋਣਾ ਪਿੰਡ ਦਾ ਬੱਲੂ ਨੂੰ ਹੈ ਨਾ ਹਾਂਜੀ ਅੱਜਕੱਲ੍ਹ ਹਰ ਕਿਸੇ ਦੇ ਕੋਲ ਤਾਂ ਫੋਨ ਹੈ ਹਾਂਜੀ ਹਾਂਜੀ ਅਤੇ ਪਿੰਡ ਜਦ ਵੜਦਾ ਬੱਲੂ ਹੁਣ ਤਾਂ ਫਿਰ ਹੁਣ ਕਿੱਦਾਂ ਦਾ ਮਾਹੌਲ ਹੁੰਦਾ ਮੈਂ ਰਾਤ ਨੂੰ ਜਾਂਦਾ ਵਾਂ ਰਾਤ ਨੂੰ 8 ਵਜੇ
9 बजे है ना, 8 बजे जाना, धीरे धीरे। मतलब हाँ धीरे धीरे जाना वा, मतलब कि मेरे तौर पर छेती पैना वा, 8 बजे पहुंचना, कोई नहीं हूं उतो, मतलब कि मैं जाना भी पेंड की बैक साइड तो वा हाँ जिते कोई ना हो ठीक है। कुछ नहीं कुछ वैसे बता वैसे दो नहीं ना। वैसे मिलते हो पिंड वाले नु हाँ हाँ मिलता वा, ते किदा दे रिएक्शन है हुन? वधिया रिएक्शन है। मैं मेन मेन नहीं मिलता ज़्यादा, मैं किसी ना मतलब खोलता नहीं हैगा, मतलब कि एक सीन ये हो जा होया सी का, फिर पिंड वाले में बिल्कुल ही छड़ते सी, अच्छा बहुत तगड़ा सीन होया साढ़े ना, साड़ी फैमिली ना और मैंने उस। ये लगता है कि सानू ना पॉजिटिव गल्ला ही करनी चाहिए, नेगेटिव नहीं हाँ जी करना हाँ जी चाहिए। हाँ जो जी हो गया वो हो गया हाँ जी हाँ जी हाँ है ना, जी हुन बल्लू तरक्की कर रहा है, हुन बल्लू दे कोल पैसे भी आ रहे हैं, हुन बल्लू जल्दी गड्डी भी ले लूगा हाँ जी हाँ जी ठीक है ना। ते बस यही है बल्लू कि हुन जब लोगों के कमेंट आते हैं तो बल्लू इग्नोर करना सीख गया। इग्नोर मैं शुरू तो ही करता सीगा, हाँ क्योंकि छोटे होंदे ने इन्ना ज़्यादा डीमोटिवेट करता सी ना, ते ये तो नॉर्मल चीज़ा सी फिर मेरे वास्ते, क्योंकि ते होर पाए। जब अपने नॉर्म डीमोटिवेट किया सीगा लोगों का की है। हाँ लोगों का चलो की है कि बोलना बोलने जाएंगे। ते भैन भाई है होर? सिस्टर ने मेरे बर्थडे, ओके ते हाँ जी हाँ वो की जी, कर देने? ओ फैशन डिजाइनिंग तो करते पे ने, ठीक है ते वो जलंधर ही ने? ओ जलंधर ने। ठीक। ते उन्हों का की रिएक्शन होंगे बल्लू ने देख के? उन्होंने रिएक्शन शुरू तो पॉजिटिव सीगा, उन्होंने वधिया लगता सी कि हाँ वधिया आ, और तो मतलब कि अभी इन्ना वीडियोस बनाते होंगे सके, असी दोवें जने टिकटॉक ते पहले वायरल सी मैं ते मेरी ठीक है सिस्टर, सो फिर हो मैं हुण इत्थे आ गया वा, ते उन्होंने फिर वीडियो बनाने बंद कर दिया सी। क्योंकि वो साथी चला गया ना एक हाँ ते हुण किसी घरदिआं दा फोन आया रिश्तेदार दा कि यार बल्लू सानूं गाना डांस सिखा दे वो सब दा आउंदा बट मैं चकदा नहीं क्यों? क्योंकि पहले देन नहीं भुलदे, वक्त बदलते देर नहीं लगती। देन नहीं भुलदे, ये मेन चीज़ चीज़ याद ये रखनी आ। चाहिए। ते एक चीज़ जिहड़ी तुसीं हुण फॉलो करते हो किसी चीज़ नूं, जो बार बार सोचते हो कि ये मेरा हुण मोटिव है लाइफ दा, की है वो? मैं इको ही है बस, इको ही मेरे दिमाग च बढ़िया होया एक्टर बनना किस तरीके ना, बस होर कुछ नहीं। होर कुछ नहीं, मेरे दिमाग चलता वा, कुछ भी कर सकता एक्टर बनने वास्ते मैं। ते जिम वाली लाइफ ठीक चल रही है? डांस वाली ठीक है मीटर चल जाता महीने का? वो तो है बट फिर भी थोड़ा बहुत होंगे वा कि हाँ कुछ इम्प्रूवमेंट नवा करिए है एक ना, नवा करिए। नवा करिए। ते अगे इस तरह के कोई प्लान है बल्लू कि अगे जाके कोई बल्लू अपनी एकेडमी खोले? अकेडमी ना मैं कह सकता, अकेडमी मैं खोलनी भी नहीं हैगी, मैं मतलब कहते हाँ जिदा कि एक्टर जिदा मतलब कि ना मैं परफॉर्मर हाँ ठीक है, मैं काम भी करना स्टार्ट किया सी ना, लोग पता की कर देते जिम विच मेरी इदा क्लास चलती पई है, तो उन्होंने मैंने वेखन लग पड़ा रोक के डांस कर, मैं क्या मैं फॉलो करवा रहा वा किन्ने तुहानू वेखना वा सही डांस गल, कर दे तुहानू वेखना वा सही गल है। मतलब कि मैं परफॉर्मर बेस्ट हाँ मेरे अकॉर्डिंगली, बिल्कुल बेस्ट भी नहीं कह सकते बस मेरे अकॉर्डिंगली हाँ मैं परफॉर्मर हाँ, बिल्कुल। एंटरटेनमेंट कर सकता वधिया। ते कदी इस तरह होंदा है बोलो कि मन नहीं कर रहा जी डांस करन दा ते फिर भी करना पै रहा है? बथेरी बारी होंगे वा, बहुत तकलीफ होंगी होंगी समटाइम, बट फिर भी करना पैंता। क्योंकि क्लास है, पैसे आए हैं ना, वो करना ही पैना सानू है ना, चाहे हंस के करिए चाहे रो के करिए है ना, मैंने 104 बुखार होंगे, मैं तभी क्लास से बढ़िया होंगे। क्योंकि वो होनी होनी है ना। टफ होंगे ना बहुत ज़्यादा। बहुत ज़्यादा डिफिकल्ट है, कहना सौखा वा कि नॉर्मल जो कम एवें ऐशा दी तो एवं आ, बहुत डिफिकल्ट है, मैनू पता मेरे उत्ते की बीतती होंगी है, किसे सामने जिन्हों आपां कदी देखिया तक नहीं, कदी किसी नूं बुलाया तक नहीं ठीक है, उहदे सामने जाके उहना घुलना मिलना सब तो डिफिकल्ट आ, बिल्कुल इन्ने क्लाइंट्स नूं अपने नाल जुड़े रखना सब तो डिफिकल्ट आ। बिल्कुल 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 मेरी मेरी आज वक्री वक्री जिम विच क्लासेस होंदियां वा, मेरी क्लासेस सब तो ज़्यादा क्लाइंट होंदे आ, जगह नहीं खड़े होने होंदी उहनां तों, कि हर कोई बल्लू दी मैं क्लास शीशे में वर्ड नु करता हूँ सीरियसली। कि बल्लू दी क्लास हर कोई आना चाहता है। हाँ ते कुड़िया ने कभी कहा कि यार बल्लू साढ़े तो भी नहीं हो रहा जो तू कर रहा है? होंदा इस तरह? सर इन्ना ज्यादा मतलब कि साढ़े तो नहीं, पता की कहते होंगे कि इन्ना क ज्यादा सानू मटकायो ना ठीक है, साढ़े तो नहीं होना, थोड़े तो अंदर है बहुत सही वधिया, गल, सही गल, साढ़े तो नहीं हुंदा ये। सही गल है। ते भंगड़ा भी मैं देखा तुम बहुत सोहना पाते हो ना, हाँ छलांग तुम जी उच्ची उच्ची मार लेने हो हाँ है ना, ते वो भी बहुत वधिया चीज़ है ना, एनर्जी चाहिए है। हाँ जी हाँ जी, 100% एनर्जी चाहिए। बिल्कुल।
बोलो किस तरह का लग रहा है, मतलब कि मैं ज्यादा बोर कर रहा क्या? नहीं, बहुत वधिया इंटरव्यू था, मतलब कि इतना लगा नहीं मेरा इंटरव्यू सी, आपां तां नहीं नहीं गल्लां तुसी बातां इदां कीतियां कर ना, मैनूं जकदा भी ऑटोमैटिकली आ गई नहीं सो नहीं मैं ताही मैं क्या कहते, मैं बल्लू मेरे को थोड़ा लग गया बोर हो गया, बल्लू कह रहा यार की यार टाइम पास। नहीं, ठीक एवें तां नहीं हैगा, है, मजा आया, बहुत मजा आया। मैनू भी बहुत मजा आया, ते मैं सबनों यही कहूंगा कि बल्लू दी क्लासेस ज्वाइन करो, ते बल्लू बहुत वधिया सिखांदा, ते मैं कोशिश करांगा कि बल्लू तो कुछ सीखा, लेकिन जरूर मैनू लगता नहीं सर। कि मेरे तो होगा कुछ, क्योंकि जहाँ जहाँ मेरा शरीर है मेरे तो नहीं होना कुछ भी क्योंकि बड़ी मुश्किल नाल था भार कटाया आपां। ठीक है ना, ते थैंक यू सो मच बल्लू, ओके ते मैनू जी, बहुत नाइस मजा टू आया, मीट यू, थैंक यू सो ते मच, तुसी इदां ही ग्रो करो, ते जे तुहाडा थैंक सुपना है निमृत खैरा नू मिलण दा वो यू। जल्दी जल्दी पूरा होवे, ते फिर एक निमृत खैरा नाल तुहाडा गाना आवे, है ना, तुसी हाँ, कोरियोग्राफ कोरियोग्राफी करो, आवे ते साडे ना जल्दी जल्दी आवे। एक स्पॉन्सर ने जो टी शर्ट्स हैगे करते हैं सभ्याचार, ते ओके उन्होंने तुहाडे लई ना एक गिफ्ट दिता बहुत सोहना जिहा, वाओ, ते ये गिफ्ट है दिस वन, तुसी खोल के देखो, वाओ, इधर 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 बैठ दिखावा, के इधर दिखावा, हाँ इधर दिखा दो चाहे, कर हर हर मैदान मैदान में फतेह, एकदम मिनट टोक भी इतना, स्टॉप भी बहुत वधिया वा, मैं मार्केटिंग करूंगा, स्टॉप बड़ा वधिया वा, लिखिया भी बहुत सोड़ा वा सर, थैंक यू सो मच, नहीं, थैंक बड़ी यू, पसंद आई मैनू, थैंक तुसी इदां ही हर मैदान फतेह करते रहो, यू। ते चढ़ती कला चलो, ते जो तुसी चाहो पूरा हो जाए, हाँ जी, थैंक यू थैंक यू सो सो मच, मच जी। थैंक यू।